This is Bharat FM. बजेगा भारत झूमेगा भारत। ये है भारत FM. बजेगा भारत झूमेगा भारत। Namaskar, Sat Sri Akal, welcome and adab. You are listening to Bharat FM, a one-of-its-kind, multilingual, eclectic provider of entertainment, information and news to Indian Americans. Headquartered in Cincinnati, Ohio, Bharat FM airs shows out of Cincinnati, Chicago and Phoenix. We take pleasure in our ability to cater to your bhakti, chusti, sfurti, shakti and masti needs with our audio and visual shows. Check out bharatfm.com for our online program schedule and archives. I'm sure the content will definitely tickle your senses. Tune in via the 24-hour web streaming on bharatfm.com or via the Bharat FM app. More information can be procured at 513-488-5070. ਹੈਲੋ ਭਾਰਤ ਐਫਐਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇਸ ਪੰਜਾਬੀ ਕੁੜੀ ਵਰਸ਼ਾ ਦਾ ਮਾਨ ਭਰਾ ਸਮਾਨ ਭਰਾ ਆਦਰ ਭਰਾ ਨਮਸਤੇ ਤੇ ਸਤਿ ਸ਼੍ਰੀ ਅਕਾਲ। ਪਹਿਲਾਂ ਤੋਂ ਥੋੜੀ ਜਿਹੀ ਦੇਰ ਹੋ ਗਈ, ਉਸ ਪਿੱਛੇ ਅਸੀਂ ਬਹੁਤ ਮਾਫੀ ਚਾਹੁੰਦੇ ਹਾਂ। 6 o'clock ਸ਼ੁਰੂ ਹੋਣਾ ਸੀ, ਕਿਸੇ ਟੈਕਨੀਕਲ ਇਸ਼ੂ ਦੇ ਕਾਰਨ 10-15 ਮਿੰਟ ਸਾਡਾ ਸ਼ੋਅ ਲੇਟ ਹੋ ਗਿਆ ਤੇ ਉਹਦੇ ਲਈ ਬਹੁਤ ਮਾਫੀ। ਬਟ ਆ ਗਏ ਹਾਂ ਅਸੀਂ ਮਹਿਕ ਪੰਜਾਬ ਦੇ ਵਿੱਚ ਫੇਰ ਇੱਕ ਵਾਰੀ। ਪਿਛਲੇ ਹਫਤੇ ਬਹੁਤ ਸਾਰਾ ਪਿਆਰ ਮਿਲਿਆ ਸਾਡੇ ਪਹਿਲੇ ਸ਼ੋਅ 'ਚ ਤੇ ਆਸ਼ਾ ਕਰਦੇ ਹਾਂ ਅੱਜ ਦਾ ਸ਼ੋਅ ਵੀ ਤੁਹਾਨੂੰ ਬਹੁਤ ਪਸੰਦ ਆਏਗਾ ਤੇ ਬਹੁਤ ਸਵਾਗਤ ਹੈ ਤੁਹਾਡਾ ਮਹਿਕ ਪੰਜਾਬ ਦੀ ਦੇ ਇਸ ਸ਼ੋਅ ਦੇ ਵਿੱਚ। ਮੇਰੇ ਨਾਲ ਜੇ ਹੈ ਪੰਜਾਬ ਦੀ ਕੁੜੀ ਵਰਸ਼ਾ ਐਂਡ ਅੱਜ ਦੀ ਜਿਹੜੀ ਸ਼ਖਸੀਅਤ ਸਾਡੇ ਨਾਲ ਰੂਬਰੂ ਹੋਣ ਵਾਲੇ ਨੇ, ਗੁਫ਼ਤਗੂ ਕਰਨ ਵਾਲੇ ਆ ਸੀ ਜਿਨ੍ਹਾਂ ਦੇ ਨਾਲ, ਉਹ ਆਪਣੇ ਆਪ ਨੂੰ ਸੇਵਾਦਾਰ ਕਹਿੰਦੇ ਹੈ ਤੇ ਬਹੁਤ ਵੱਡੀ ਗੱਲ ਹੈ। ਕਹਿੰਦੇ ਨਾ ਪੰਜਾਬ ਦੀ ਧਰਤੀ ਨੂੰ ਪੰਜ ਦਰਿਆਵਾਂ ਦੀ, ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ ਕਹਿੰਦੇ ਹੈ ਤੇ ਇਹ ਵੀ ਗਲਤ ਨਹੀਂ ਹੋਏਗਾ ਕਿ ਅਸੀਂ ਪੰਜਾਬ ਦੀ ਧਰਤੀ ਨੂੰ ਸੇਵਾਦਾਰਾਂ ਦੀ ਧਰਤੀ ਕਹੀਏ। ਤੇ ਉਸੇ ਦੇ ਨਾਲ ਅੱਜ ਦਾ ਸ਼ੋਅ ਹੈ। ਜਿਹੜੀ ਪਰਸਨੈਲਿਟੀ, ਜਿਹੜੀ ਸ਼ਖਸੀਅਤ ਸਾਡੇ ਨਾਲ ਜੁੜਨ ਵਾਲੇ ਹੈ ਉਹ ਹੈ ਡਾਕਟਰ ਸਤਿੰਦਰ ਸਿੰਘ ਭਰਤ ਜੀ, ਜਿਨ੍ਹਾਂ ਨੂੰ ਲੋਕੀ ਪਿਆਰ ਨਾਲ ਡਾਕਟਰ ਸਾਹਿਬ ਕਹਿੰਦੇ ਹੈ ਤੇ ਅਸੀਂ ਸਭ ਨੂੰ ਜੀ ਆਇਆਂ ਨੂੰ ਕਰਦੇ ਹੈ ਡਾਕਟਰ ਸਤਿੰਦਰ ਸਿੰਘ ਭਰਤ ਜੀ ਦਾ। ਤੇ ਪਲੀਜ਼ ਵੈਲਕਮ, ਜੀ ਆਇਆਂ ਨੂੰ ਡਾਕਟਰ ਸਾਹਿਬ। ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸ਼ੋਅ ਵਿੱਚ। ਥੈਂਕ ਯੂ ਮਹਿਕ ਪੰਜਾਬ। ਤੁਸੀਂ ਥੈਂਕ ਯੂ ਸੋ ਮਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਤੁਸੀਂ ਜਾਣਦੇ ਸੀ ਫਿਰ ਵੀ ਇੱਕ ਕਾਲ ਵਿੱਚ ਤੁਸੀਂ ਸਾਨੂੰ ਦਰਸ਼ਨ ਦੇਣ ਦੇ ਲਈ ਬਹੁਤ ਖੁਸ਼ੀ ਹੋ ਰਹੀ ਹੈ। ਥੈਂਕ ਯੂ ਸੋ ਮਚ ਡਾਕਟਰ ਸਾਹਿਬ, ਬਹੁਤ ਤੁਹਾਡਾ ਸਵਾਗਤ ਹੈ। ਜੀ ਆਇਆਂ ਨੂੰ। ਥੈਂਕ ਯੂ। ਤੇ ਸ਼ੁਰੂ ਕਰਦੇ ਹਾਂ। ਜਿੰਨਾ ਮੈਂ ਤੁਹਾਨੂੰ ਜਾਣਦੀ ਹਾਂ ਤੁਸੀਂ ਕੇਨਿਆ ਤੇ ਹੋ ਗਏ ਹੋ, ਕੇਨਿਆ ਤੋਂ ਹੋ। ਹਾਂਜੀ ਸੋ ਅਸੀਂ ਹੈਗੇ ਕੇਨਿਆ ਦੇ। ਹਾਂਜੀ। ਬੋਰਨ ਐਂਡ ਰੇਜ਼ਡ ਇਨ ਕੇਨਿਆ ਲੇਕਿਨ ਮੰਮੀ ਡੈਡੀ ਤੇ ਇੰਡੀਆ ਦੇ ਜਲੰਧਰ ਦੇ ਅਸੀਂ ਬੰਦੇ। ਸੋ ਇੰਡੀਅਨ ਕਨੈਕਸ਼ਨ ਹੁੰਦਾ ਹੈ। ਹਾਂਜੀ। ਮੇਰੇ ਗ੍ਰੈਂਡ ਪੇਰੈਂਟਸ ਉਹ ਆਏ ਸੀਗੇ ਜਦੋਂ ਇੰਡੀਆ ਐਂਡ ਕੇਨਿਆ ਦੋਨੀ ਬ੍ਰਿਟਿਸ਼ ਕਾਲੋਨੀ ਸੀਗੇ ਨਾ। ਹਾਂਜੀ। ਸੋ ਐਟ ਦੈਟ ਟਾਈਮ ਮੇਰੇ ਗ੍ਰੈਂਡਫਾਦਰ ਉਹ ਕੰਟਰੈਕਟਰ ਸੀਗੇ। ਅੱਛਾ ਜੀ। ਸੋ ਬ੍ਰਿਜ ਬਿਲਡਿੰਗ ਤੇ ਜਿਹੜੇ ਵਾਟਰ ਟਾਵਰਸ, ਉੱਥੇ ਵਾਟਰ ਟਾਵਰਸ ਨਹੀਂ ਹੁੰਦੇ ਸੀ, ਉੱਥੇ ਤਾਂ ਵਾਟਰ ਸਟੇਸ਼ਨ ਹੁੰਦੇ ਸੀ ਔਨ ਦ ਗਰਾਊਂਡ। ਅੱਛਾ ਜੀ। ਉਹ ਐਕਸਪਰਟੀਜ਼ ਸੀਗੀ ਉਹਨਾਂ ਦੀ। ਸੋ ਉਹ ਉਹਨਾਂ ਨੂੰ ਫਿਰ ਲਿਆਂਦਾ ਗਿਆ ਸੀ ਕੇਨਿਆ 'ਚ। ਅੱਛਾ ਜੀ। ਐਂਡ ਸਾਡੇ ਗ੍ਰੈਂਡਫਾਦਰ ਤੇ ਫਿਰ ਉਹਨਾਂ ਨੇ ਫਿਰ ਆਪਣੀ ਫੈਮਿਲੀ ਲਿਆਂਦੀ ਸੀ ਨਾਲ। ਐਂਡ ਉਹਦੇ ਨਾਲ ਫਿਰ ਦੈਨ ਸਾਡਾ ਜਨਮ ਕੇਨਿਆ ਦਾ ਹੀ ਹੈ। ਨਿਅਰ ਕੇਨਿਆ। ਤੇ ਯੂਐਸ ਕਿੱਦਾਂ? ਯੂਐਸ ਕਨੈਕਸ਼ਨ? ਅਸੀਂ ਆਏ ਸੀ। ਹਾਂਜੀ, ਯੂਐਸ ਅਸੀਂ ਪੜ੍ਹਨ ਆਏ ਸੀਗੇ 84 'ਚ। ਅੱਛਾ। ਸੋ ਉੱਥੋਂ ਅਸੀਂ ਆ ਕੇ ਪਹਿਲੇ BSc ਕੀਤੀ, ਬੈਚਲਰਸ 2 ਡਿਗਰੀਆਂ ਉਹ ਲਿੱਤੀਆਂ ਸੀ, ਬਾਇਓਲੋਜੀ, ਕੈਮਿਸਟਰੀ। ਹਾਂਜੀ। ਤੇ ਫਿਰ ਅਸੀਂ PhD ਡਾਕਟਰੀ ਇੱਥੋਂ UC ਕਾਲਜ ਆਫ ਫਾਰਮੇਸੀ ਇਨ ਫਾਰਮਾਸਿਊਟੀਕਲ ਸਾਇੰਸ ਉਹਦੇ ਵਿੱਚੋਂ ਲਿੱਤੀ। ਸੋ ਜਦੋਂ ਦੇ ਆਏ ਹੋਏ ਆ ਤੇ ਸਿੰਸਿਨੈਟੀ ਦੇ ਹੀ ਆ ਅਸੀਂ ਲੌਂਗ ਟਾਈਮ। ਅੱਛਾ, ਤਦੇ ਲੋਕ ਤੁਹਾਨੂੰ ਡਾਕਟਰ ਸਾਹਿਬ ਕਹਿੰਦੇ ਪਿਆਰ ਨਾਲ। ਹਾਂਜੀ।
ਬਹੁਤ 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 ਥੈਂਕ ਯੂ ਡਾਕਟਰ ਸਾਹਿਬ ਸਾਡੇ ਨਾਲ ਬਣਨ ਲਈ। ਤੇ ਆਈ ਮੀਨ ਯੂ ਆਰ ਸੋ ਇਨਵੋਲਵਡ ਵਿਦ ਦ ਕਮਿਊਨਿਟੀ, ਲਾਈਕ ਅਗਰ ਜਿੱਦਾਂ ਅਸੀਂ ਕਹਿੰਦੇ ਤੇ ਕਹਿੰਦੇ ਨਾ ਸਿੱਖਾਂ ਦਾ ਜਿਹੜਾ ਜਜ਼ਬਾ ਹੁੰਦਾ ਹੈ ਸੇਵਾ ਦਾ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਮਤਲਬ ਮੈਂ ਜਿੰਨੇ ਵੀ ਜਦੋਂ ਵੀ ਗੁਰਦੁਆਰੇ ਜਾਈਦਾ ਹੈ, ਜਿੰਨਾ ਸਿੱਖੀ ਵਿੱਚ ਜਿੰਨਾ ਸਿੱਖਾਂ ਵਿੱਚ ਕਹਿੰਦੇ ਨਾ ਸੇਵਾ ਭਾਵ ਉਹਦਾ, ਤੁਸੀਂ ਗੁਰਦੁਆਰੇ ਵੇਖ ਲਓ, ਲੰਗਰ ਵੇਖ ਲਓ 24 ਘੰਟੇ। ਲਾਈਕ ਨਿਊਯਾਰਕ ਚ ਤਾਂ ਇੱਕ ਸਟਰੀਟ ਨੂੰ ਗੁਰਦੁਆਰਾ ਸਟਰੀਟ ਦਾ ਹੀ ਨਾਂ ਦੇ ਹੈਗਾ। ਤੇ ਤੁਹਾਡਾ ਕਿਸ ਤਰ੍ਹਾਂ ਸੇ ਕਿੱਦਾਂ ਇਨਵੋਲਵਮੈਂਟ ਸ਼ੁਰੂ ਹੋਇਆ ਕਮਿਊਨਿਟੀ ਦੇ ਨਾਲ? ਦੇਖੋ ਨਾ, ਆਈ ਮੀਨ ਜਦੋਂ ਸਿੱਖੀ ਦਾ ਐਂਡ ਯੂਜੂਅਲੀ ਜਦੋਂ ਮੈਂ ਐਕਸਪਲੇਨ ਵੀ ਕਰਦਾ ਹੁੰਦਾ ਨਾ, ਸੋ ਮੈਂ ਕਾਫੀ ਸਕੂਲਾਂ ਚ ਵੀ ਜਾਣਾ ਹੁੰਦਾ ਐਕਸਪਲੇਨ ਕਰਨ, ਸਿੱਖੀ ਵਾਟ ਇਜ਼ ਸਿੱਖੀ ਪੁੱਛਦੇ ਹੁੰਦੇ। ਮੈਂ ਕਹਿੰਦਾ ਦੇਖੋ ਸਿੱਖੀ ਦੇ 3 ਹੈਗੇ ਜਿਹੜੇ ਪਹੀਏ ਔਰ 3 pillars ਆਫ ਸਿੱਖੀ। ਇੱਕ ਹੈਗਾ ਨਾਮ ਜਪੋ, ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪੋ। ਨੰਬਰ 2 ਹੈਗਾ ਕੀਰਤ ਕਰੋ, ਠੀਕ ਹੈ ਨਾ, ਵਰਕ ਔਨੈਸਟ ਲਿਵਿੰਗ। ਤੇ ਨੰਬਰ 3 ਹੈ ਕਿ ਵੰਡ ਕੇ ਛਕੋ। ਆਹ 3 ਚੀਜ਼ਾਂ ਇਟਸ ਯੂਨੀਵਰਸਲ ਆ। ਸੀਗਾ ਆਪਣੇ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਆਹ 3 ਦਿੱਤੇ ਹੋਏ ਆਪਾਂ ਨੂੰ ਪਿਲਰਸ, ਜਿਹਦੇ ਉੱਪਰ ਸਿੱਖੀ ਖੜੀ ਕੀਤੀ ਹੋਈ ਆ, ਯੂਨੀਵਰਸਲ ਆ। ਸੋ ਉਹਦੇ ਵਿੱਚ ਜਿਹੜਾ ਆਪਾਂ ਸੇਵਾ ਭਾਵਨਾ ਨਾ, ਗੁਰਦੁਆਰਾ ਮਤਲਬ ਸਿੱਖੀ ਦੇ ਵਿੱਚ ਜਿਹੜੀ ਸੇਵਾ ਭਾਵਨਾ, ਇਟ ਇਜ਼ ਪਾਰਟ ਆਫ ਹੂ ਵੀ ਆ। ਸੋ ਇਫ ਤੁਸੀਂ ਮੇਰੀ ਹਿਸਟਰੀ ਵੀ ਦੇਖੋ, ਕੈਨਿਆ ਚ ਵੀ ਅਸੀਂ ਗੁਰਦੁਆਰੇ ਦੇ ਵਿੱਚ ਬਹੁਤ ਸੇਵਾ ਕਰਦੇ ਹੁੰਦੇ ਸੀ। ਇਨਫੈਕਟ ਅਸੀਂ ਗੁਰਦੁਆਰੇ ਵਿੱਚ ਹੀ ਕੰਪਾਊਂਡ ਚ ਹੀ ਰਹਿੰਦੇ ਹੁੰਦੇ ਸੀ। ਸੋ ਦਿਸ ਇਜ਼ ਪਾਰਟ ਐਂਡ ਪਾਰਸਲ ਆਫ ਹੂ ਆਈ ਐਮ। ਤੇ ਸੋ ਸੇਵਾ ਇਜ਼ ਇਟਸ ਨਾਟ ਜਸਟ ਕਿ ਇਟਸ ਪਾਰਟ ਆਫ who I am physically, emotionally, but DNA ਵਿੱਚ ਉਹਦੇ ਵਿੱਚ ਵੀ ਹੈਗਾ ਸੇਵਾ ਹੋਣੀ ਚਾਹੀਏ। ਬਿਲਕੁਲ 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 ਹਾਂਜੀ। and what better way to help is to help everyone. ਬਿਲਕੁਲ ਬਿਲਕੁਲ ਤੁਹਾਡੀ ਗੱਲ ਸੁਣ ਕੇ ਇੱਕ ਬਾਬਾ ਬੁੱਲੇ ਸ਼ਾਹ ਦਾ ਮੈਨੂੰ ਸ਼ੇਰ ਯਾਦ ਆ ਰਿਹਾ ਹੈ ਕਿ ਕਹਿੰਦੇ, ਐ ਖੁਦਾ ਮੈਂ ਤੇਰੀ ਰਾਹ ਲੱਭਦਾ, ਐ ਖੁਦਾ ਮੈਂ ਤੇਰੀ ਰਾਹ ਲੱਭਦਾ, ਨਿਤ ਰਹੇ ਮੈਂ ਸਾਹ ਲੱਭਦਾ, ਮੌਤ ਹੈ ਮੇਰੇ ਹੱਥ, ਮੌਤ ਐ ਮੇਰੀ ਹੱਥ ਨਹੀਂ ਮੇਰੇ, ਮੈਂ ਫੇਰ ਵੀ ਤੇਰੀ ਪਨਾਹ ਲੱਭਦਾ, ਮੈਂ ਦਰਦ ਨੂੰ ਸਹਿਣਾ ਸਿੱਖ ਲਿਆ ਏ, ਵਿੱਚ ਦੁੱਖ ਵੀ ਮੈਂ ਤੇਰੀ ਚਾਹ ਲੱਭਦਾ, ਬਾਹਰ ਤਾਂ ਤੂੰ ਮਿਲਿਆ ਨਹੀਂ, ਹੁਣ ਤੈਨੂੰ ਮੈਂ ਅੰਦਰ ਲੱਭਦਾ। ਤੇ ਉਹੀ ਹੈ ਨਾ, ਰੱਬ ਤੇ ਹਰ ਜਗ੍ਹਾ ਹੈ, ਬਟ ਜਦੋਂ ਅਸੀਂ ਆਪਣੇ ਅੰਦਰ ਰੱਬ ਨੂੰ ਲੱਭ ਲਈਦਾ ਹੈ, ਉਹ ਸੇਵਾ ਭਾਵ ਜਗ ਜਾਂਦੀ ਹੈ। ਜਿੱਦਾਂ ਤੁਸੀਂ ਆਈ ਮੀਨ ਮੈਂ ਤੇ ਗੁਰਦੁਆਰੇ ਜਾ ਕੇ ਜਿੰਨੀ ਮੈਨੂੰ ਮਨ ਨੂੰ ਸ਼ਾਂਤੀ ਮਿਲਦੀ ਹੈ, ਉਹਦਾ ਕੋਈ ਮੁਕਾਬਲਾ ਨਹੀਂ ਹੈ। ਔਰ ਜਿੱਦਾਂ ਸੇਵਾ ਭਾਵ ਨਾਲ, ਮਤਲਬ ਪਿਆਰ ਨਾਲ ਜਿੱਦਾਂ ਲੰਗਰ ਛਕਾਇਆ ਜਾਂਦਾ ਹੈ, ਜਿੰਨੇ ਪਿਆਰ ਨਾਲ ਸੇਵਾ ਕੀਤੀ ਜਾਂਦੀ, ਉਹਦਾ ਕੋਈ ਮੁਕਾਬਲਾ ਨਹੀਂ। ਤੇ ਡਾਕਟਰ ਸਾਹਿਬ ਇਹ ਦੱਸੋ ਕਿ ਤੁਹਾਡੀ ਜਰਨੀ, ਹਾਊ ਵਾਜ਼ ਯੋਰ ਜਰਨੀ ਵਿਦ ਦ ਕਮਿਊਨਿਟੀ ਹੈਜ਼ ਬੀਨ? Yeah. So I was actually, to be truthful, because I was more a student siga. And then when you're a student, फिर अपनी family हो जाती है, then distractions जे हो जाते हैं. So ਜਿਹੜੀ ਆ ਸੇਵਾ ਭਾਵਨਾ ਜਿਹੜੀ ਹੋਈ ਹੈ, I was doing it before my community ਦੇ ਵਿੱਚ was fully involved. So ਉਸ ਤੋਂ ਪਹਿਲਾਂ ਹੁੰਦੀ ਸੀਗੀ। ਹਾਂਜੀ। I was doing outside of the community, but within the last, ਤੁਸੀਂ ਕਹਿ ਲਓ 14 ਸਾਲ ਸੋਚ ਲਓ ਨਾ, then is when I started coming into the community. So ਕਿਉਂਕਿ ਪਹਿਲਾਂ ਸੀਗਾ I was UC ਹੁੰਦਾ ਸੀਗਾ student. ਹਾਂਜੀ। So from UC ਇੱਥੇ ਵੈਸਟਚੈਸਟਰ ਆਉਣ ਲਈ ਤਾਂ ਕਾਫੀ ਚਿਰ ਟਾਈਮ ਲੱਗਦਾ, and you don't have transportation ਵੀ ਨਹੀਂ ਹੁੰਦੀ ਸੀ, ਕੋਈ ਬੱਸ ਫੜ ਕੇ ਵੀ ਨਹੀਂ ਆ ਸਕਦੇ। ਹੁਣ ਵੀ ਜਿਹੜੇ ਸਟੂਡੈਂਟਸ ਮੈਨੂੰ ਕਾਲ ਕਰਦੇ ਹੁੰਦੇ UC ਦੇ ਸਟੂਡੈਂਟਸ, ਉਹ ਕਹਿੰਦੇ ਹੁੰਦੇ ਯਾਰ ਸਾਡੀ ਆ ਦਿੱਕਤ ਬਹੁਤ ਆ ਸਾਨੂੰ ਮਿਲਦੀ ਕਿ there is no good transportation from UC to the Gurdwara. So ਕੀ ਕਰੀਏ? And basically I tell them, ਦੇਖੋ ਆਪਣੇ ਉੱਥੇ ਤੁਸੀਂ ਕਲਿਫਟਨ ਚ ਰਹਿੰਦੇ ਆ, ਉੱਥੇ ਰੈਸਟੋਰੈਂਟ ਬਥੇਰੇ ਆ, ਜਿੰਨੇ ਵੀ ਆਪਣੇ ਹੈਗੇ ਰੈਸਟੋਰੈਂਟ, ਉਹਨਾਂ ਦੇ ਨਾਲ ਜਾ ਕੇ ਤੁਸੀਂ ਗੱਲ ਕਰ ਲਓ ਉਹਨਾਂ ਕੋਲ, ਦੇਖੋ ਅਸੀਂ ਗੁਰਦੁਆਰਾ ਜਾਣਾ ਚਾਹੁੰਦੇ ਆ, ਉਹਨਾਂ ਤੇ 1 ਸੈਕਿੰਡ ਚ ਤੁਹਾਨੂੰ ਲੈ ਆਣਾ, ਕਿਉਂਕਿ ਉਹ ਆਉਂਦੇ ਹੁੰਦੇ ਹਰ ਸੰਡੇ ਆਉਂਦੇ ਗੁਰਦੁਆਰੇ। ਹਾਂਜੀ। ਸੋ ਮੇਰੇ ਟਾਈਮ ਤੇ ਤਾਂ ਕੁਛ ਉਸ ਟਾਈਮ ਰੈਸਟੋਰੈਂਟ ਵੀ ਨਹੀਂ ਹੁੰਦੇ ਸੀ। ਜਦੋਂ ਮੈਂ ਆਇਆ ਸੀ, there was only one restaurant ਉੱਥੇ ਹੁੰਦਾ ਸੀ ਕਲਿਫਟਨ ਦੇ ਵਿੱਚ, ਪਰ ਮਨ ਖੁਸ਼ ਹੋ ਜਾਂਦਾ ਜਦੋਂ ਵੀ ਜਾਂਦੇ ਹੁੰਦੇ ਸੀ। ਹੁਣ ਤਾਂ there are a lot of. So but ਮੇਰੀ journey is when I started going, when I moved I moved to Westchester. ਹਾਂਜੀ। I was R&D manager with Procter and Gamble. ਅੱਛਾ ਜੀ। ਤੇ so when ਪਹਿਲੀ ਮੇਰੀ ਜਿਹੜੀ ਫਸਟ ਜਿੱਥੇ ਹੁੰਦਾ ਸੀ ਮਾਇਆਮੀ ਵੈਲੀ ਕੋਲਡ ਰੇਂਜ ਹੁੰਦੀ ਸੀ, ਉਸ ਤੋਂ ਬਾਅਦ then ਜਿਹੜਾ ਜਿੰਨਾ ਵੀ ਹੈਲਥ ਕੇਅਰ ਦਾ ਹੈਡਕੁਆਰਟਰ ਸੀ ਨਾ, it moved to Mason. ਹਾਂਜੀ, ਜਦੋਂ ਮੂਵ ਹੋਇਆ ਮੇਸਨ ਮੂਵ ਹੋਇਆ ਤਾਂ ਐਟ ਦੈਟ ਪੁਆਇੰਟ ਫੇਰ ਮੈਂ ਇੱਥੇ ਵੈਸਟਚੈਸਟਰ ਐਕਚੁਅਲ ਲਿਬਰਟੀ ਟਾਊਨਸ਼ਿਪ
मैं पहला कार खरीदिया। So ਉਹ ਫਿਰ proximity ਬਹੁਤ close ਹੋ ਗਈ ਗੁਰਦੁਆਰੇ ਨਾਲ। So at that point I started going to ਗੁਰਦੁਆਰਾ more ਜਿੱਦਾਂ ਜ਼ਿਆਦਾ on regular basis। ਨਹੀਂ ਤਾਂ I used to go ਕਦੀ ਕਦੀ ਡੇਟਨ ਚਲ ਜਾਂਦੇ ਸੀ, ਕਦੀ ਕਦੀ ਕੋਲੰਬਸ ਚਲ ਜਾਂਦੇ ਸੀ। So students ਦਾ ਤੁਹਾਨੂੰ ਪਤਾ ਚੱਲਦਾ ਕੁਛ ਨਾ ਕੁਛ ਕਰਦੇ ਰਹਿੰਦੇ ਹੁੰਦੇ ਸੀ। ਹਾਂਜੀ ਫਿਰ that is how I got involved into the community, ਅੱਛਾ ਜੀ into the Sikh community। ਫਿਰ ਉਹ slowly ਉਸ time ਤੋਂ ਤਾਂ ਇੰਨੇ ਜ਼ਿਆਦਾ ਬੰਦੇ ਨਹੀਂ ਹੁੰਦੇ ਸੀਗੇ। And you start to know people, choti ji community hai te gurdwara vi ek hi hai, which is we are so blessed ke ade vade shahar de vich kala ek gurdwara, and a pyar jehda it's more than family love। So that's how I started, and slowly and I then became part of the committee. Yeah, but I know that you were one of the team members who laid the foundation of Gurdwara. Hanji. But at that point, what we had thought was that community wasn't lapia, and we needed to expand. So the history, the history is the Gurdwara has been here like since the early 70s. Hmm. So it wasn't until the 2000s when we saw कि काफी community वध रही है सिख अपने पंजाबियां दी सिखा दी ते at that time वो decision बनाई सी सारे इकट्ठे होके कि हाँ चलो building ਵੱਡੀ ਬਣਾਈ ਹੈ क्योंकि ਆਪਾਂ ਨੂੰ we have to always be looking forward क्योंकि ਪਹਿਲਾਂ ਜਿਹੜਾ ਹੁੰਦਾ ਸੀ ਮਸਾ ਜਿਹੜਾ ਪਹਿਲਾ ਗੁਰਦੁਆਰਾ ਹੁਣ ਵੀ ਆਪਣਾ ਹੈਗਾ but we have converted it into ਭਾਈ ਸਾਹਿਬ ਦੇ quarters। ਉੱਥੇ ਅਸੀਂ ਦੀਵਾਨ ਲਾ ਕੇ ਉੱਥੇ ਫਿਰ ਸੁਖਾਸਨ ਕਰਕੇ ਉੱਥੇ ਫਿਰ ਲੰਗਰ ਲੱਗਦਾ ਹੁੰਦਾ ਸੀ। So it was two in one ਹੋ ਜਾਂਦਾ। ਮੈਂ ਪੜ੍ਹ ਰਹੀ ਸੀ ਗੁਰਦੁਆਰੇ ਦੀ ਹਿਸਟਰੀ ਕਿ ਇੱਕ YMCA ਦੇ ਵਿੱਚ ਦੇ ਇੱਕ ਕਮਰੇ ਵਿੱਚ ਜਦੋਂ 1970 ਸਮਥਿੰਗ ਦੇ ਵਿੱਚ ਸੀਗਾ ਤੇ ਕਮਰੇ ਵਿੱਚ ਗੁਰਦੁਆਰਾ ਸੀਗਾ ਔਰ ਫਰਮ ਅ ਰੂਮ ਇੰਨਾ ਵੱਡਾ ਗੁਰਦੁਆਰਾ ਮਤਲਬ ਕਿੱਥੋਂ ਕਿੱਥੋਂ ਲੋਕੀ ਆਉਂਦੇ ਗੁਰਦੁਆਰੇ ਔਰ ਇੰਨਾ ਸੋਹਣਾ ਸਾਫ ਗੁਰਦੁਆਰੇ ਹਮੇਸ਼ਾ ਸਾਫ ਸੁਥਰੇ ਹੁੰਦੇ ਹਮੇਸ਼ਾ ਮਤਲਬ ਕੋਈ ਦੀ ਗੱਲ ਨਹੀਂ ਹਮੇਸ਼ਾ ਨੀਟ ਐਂਡ ਕਲੀਨ ਚਾਹੇ ਕਿਹੜੇ ਵੀ ਗੁਰਦੁਆਰੇ ਚਲੇ ਜਾਓ ਬਹੁਤ it comes back to the seva and you're right ਪਹਿਲਾਂ ਸ਼ੁਰੂਆਤ ਕਿੱਥੋਂ ਹੋਇਆ ਸੀ ਕਿੰਗਸ ਗੇਟ ਤੇ ਜਿਹੜਾ ਉਹ ਆਪਣੇ ਕੋਰਟਯਾਰਡ ਦੇ ਨਾਲ ਇੱਕ ਉੱਥੇ ਬਿਲਡਿੰਗ ਹੁੰਦੀ ਸੀ ਉੱਥੋਂ ਸ਼ੁਰੂਆਤ ਹੋਇਆ and then we our people ਜਿਹੜੀ ਕਮਿਊਨਿਟੀ ਸੀ at that time ਉਹਨਾਂ ਨੇ ਫਿਰ 7 ਏਕੜ ਖਰੀਦ ਲਏ and that was very forward thinking ਕਿ ਉਹਨਾਂ ਨੇ this thought ਕਿ 7 ਏਕੜ ਉਹਨੇ ਖਰੀਦ ਲਏ ਵੈਸਟਚੈਸਟਰ ਦੇ ਵਿੱਚ ਉਸ time that forethought is really great। We are basically ਅਸੀਂ ਤਾਂ ਉਹਨਾਂ ਦੇ ਕੰਧਾਂ ਤੇ ਖੜੇ ਆ ਨਾ they laid the foundation, right? we are standing on their shoulders, absolutely। so that's forethought when you're always looking forward। That is something as part of my background as a scientist, as part of PNG, you're always looking forward ki karna hai, and that is part of that thought process ki haan agge community li ki kariye। So this is where my passion jehda passion sevadar, I call myself a sevadar। people sare bande nu mazak kande rehande nu nahi tu ta mukh sevadar hunda si president hunda si। मैं कहा देखो नहीं ਅਸੀਂ सेवा ਕਰਦੇ ਹਾਂ ਸਾਡਾ ਮੁੱਖ ਸੇਵਾਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ ਬਸ ਅਸੀਂ that is the message ਤੇ ਗੁਰੂ ਨਾਨਕ ਦਾ ਮੈਸੇਜ ਅਸੀਂ ਫੋਲੋ ਕਰ ਰਹੇ ਹਾਂ। everybody else ਸਾਨੂੰ ਸਾਡੇ ਪਾਸ ਹਿੰਮਤ ਹੈਗੀ ਆ and he's guiding us, Waheguru is guiding us, and that's how we are moving forward। So and that is this Sikhya which as I told you seva bhavna is very strong। In the purane gurdware to we used to do a lot of outreach। मैं काम ते भी करदा हुंदा सी, then high schools भी जाके I used to give lectures। ਤੇ ਆਪਣਾ ਹੈਗਾ ਜੈਪਾਲ ਸਿੰਘ, he was very involved in the community। in fact ਜਦੋਂ Haiti ਦਾ ਹੋਇਆ ਸੀ ਨਾ the big Haiti earthquake and everything, the Gurdwara sponsored him at that point। we did a fundraising within the Gurdwara, and he went there, and it's just amazing that this man, he left his home here comfortable and he's going and setting up, he's a very good architect। He went and set up tents Haiti mein in the middle of nowhere, all that cholera and jitna bhi siga, no running water, nothing, and he was setting up Sikhi da bhavna। if you look at Khalsa Aid nowadays, and they're doing that great work। So utho shuruaat hoya। Then we went into how do we engage with the society, local society।
So we started going downtown, ਜਾਂਦੇ ਹੁੰਦੇ soup kitchen ਹੈਗੇ ਨਾ downtown, ਹਾਂਜੀ ਉੱਥੇ ਜਾ ਕੇ ਅਸੀਂ ਹਾਂਜੀ ਉੱਥੇ ਜਾ ਕੇ ਅਸੀਂ breakfast serve ਕਰਨਾ ਜਾਂ lunch serve ਕਰਨਾ ਜਾਂ dinner serve ਕਰਨਾ ਤੇ ਫਿਰ ਅਸੀਂ ਇੱਥੇ ਨੇੜੇ ਹੈਮਿਲਟਨ ਦੇ ਵਿੱਚ ਹੇਵਨ ਹਾਊਸ ਹੈ ਉੱਥੇ ਵੀ ਜਾ ਕੇ we serving food, we would make food. Actually ਮੇਰੇ ਦੋ ਜਿਹੜੇ ਹੈਗੇ ਆ these the leaders ਜਿਹੜੇ ਇਹਦੇ ਵਿੱਚ ਹੈਗੇ ਆ is Deep Sohota and his wife Mipin Sohota. Oh, they're I mean that seva bhavna in them is incredible. They know keda food ਉਹਨਾਂ ਨੇ ਲੈਣਾ ਤੇ ਜਾ ਕੇ they cook it. Imagine ਕਰੋ. So it's not just how food खरीद लिया कि जाके वंडना या no जाके पहला जहाँ breakfast बनाते हैं जहाँ lunch बनाते हैं जहाँ dinner बनाते हैं. So that is amazing. And they have a whole team सारी बच्चियां ਨੂੰ ਲੈ ਕੇ ਜਾਂਦੇ. That is a big thing. Excuse me. कि साडे बच्चियां ਨੂੰ भी ना they are showing them the way कि सेवा भावना how strong this is. And so a lot of our kids ਜਿਹੜੇ ਹੁਣ I think they're more going into colleges, high school ਦੇ ਵਿੱਚ ਹੈਗੇ ਆ. Community service for them is nothing. Oh, ਕਹਿੰਦੇ ਇਹ ਤਾਂ ਸਾਡਾ ਬਾਈ ਹੱਥ ਦਾ ਖੇਲ ਆ. We do this in our sleep. That is who we are. So those guys, what we are doing nowadays is shelters ਜਿਹੜੇ ਹੈਗੇ downtown shelters ਹੈ ਨਾ. That's where we go. So we have shelter for women and shelter for men. Then we do socks. We do winter ਅਸੀਂ cold ਜੈਕਟਾਂ ਕਰਦੇ ਹਾਂ. ਗੁਰਦੁਆਰੇ 'ਚ ਅਸੀਂ announce ਕਰ ਦਿੰਦੇ ਹਾਂ. So simple, whatever we need, ਅਸੀਂ ਗੁਰਦੁਆਰੇ 'ਚ announce ਕਰਦੇ ਹਾਂ ਕਿ basically most of these people ਉਹਨਾਂ ਨੂੰ socks ਚਾਹੀਦੀਆਂ ਹੁੰਦੀਆਂ ਜਾਂ underwears ਚਾਹੀਦੀਆਂ ਹੁੰਦੀਆਂ ਜਾਂ ਜੈਕਟਾਂ ਚਾਹੀਦੀਆਂ ਹੁੰਦੀਆਂ and ਢੇਰਾਂ ਦੇ ਢੇਰ ਲੱਗ ਜਾਂਦੇ and brand new. Wow. So new. ਆਪਣੇ ਉਤਰੇ ਵੇ ਦੇਤੇ ਲੋਕੀ ਕਈ ਇਹ ਵੀ ਕਰਦੇ ਬਟ ਬਹੁਤ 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 ਵਧੀਆ ਗੱਲ ਹੈ. ਅੱਛਾ ਉਹਦੇ ਨਾਲ then what we also have expanded into is ਕਿਉਂਕਿ ਆਪਾਂ ਨੂੰ ਪਤਾ ਕਿ ਆਪਣੀ ਕਮਿਊਨਿਟੀ ਦੇ ਵਿੱਚ ਹੁਣ ਪੇਰੈਂਟਸ ਜਦੋਂ ਵਿਜ਼ਿਟ ਕਰਦੇ ਹੁੰਦੇ ਆ ਇੰਡੀਆ ਤੋਂ ਵਿਜ਼ਿਟ ਕਰਦੇ ਹੁੰਦੇ some of them don't have insurance. Yes. Actually a lot of them. So ਅਸੀਂ ਦੂਸਰੀ ਗੱਲ ਕਰਦੇ ਹੁੰਦੇ ਕਿ ਵਿਸਾਖੀ ਵਾਲੇ ਦਿਨ we have a medical camp. Oh. So ਆਪਣੇ ਜਿਹੜੇ ਆਪਣੇ ਦੇਸੀ ਡਾਕਟਰ ਰਾਜਵੀਰ ਹੋ ਗਿਆ ਮਿਨਹਾਸ ਡਾਕਟਰ ਮਨੀਸ਼ ਸਚਦੇਵਾ ਡਾਕਟਰ ਰਾਣਾ ਸਿੰਘ ਡਾਕਟਰ ਅਰਸ਼ਦੀਪ ਟਿੰਦਨੀ then ਰੇਨੂ ਕੋਤਵਾਲ ਸਾਰੇ ਡਾਕਟਰ ਉਹ ਐਕਚੁਅਲੀ ਮੇਰੇ ਨਾਲ ਲੜਾਈ ਕਰਦੇ ਹੁੰਦੇ ਕਿ ਤੂੰ ਸਾਨੂੰ ਸੱਦਿਆ ਕਿਉਂ ਨਹੀਂ. So that is how much they want to do seva. ਬਿਲਕੁਲ ਕੁਝ ਵੀ ਨਹੀਂ ਹੋ ਸਕਦਾ. ਆਈ ਮੀਨ ਭਾਵ ਹੋਣਾ ਬਹੁਤ ਜ਼ਰੂਰੀ ਹੈ ਸੇਵਾ ਦਾ ਬਟ ਇੱਕ ਕਹਿੰਦੇ ਨਾ ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ. ਸਹੀ ਗੱਲ ਹੈ. So ਹਾਂਜੀ so everything is done for free. ਅੱਛਾ ਉਹ ਆਂਦੇ they come and give their time and they give because it's not an official clinic you cannot prescribe but usually we do all measurements. We do blood pressure, we do diabetes check, BMI measurements ਸਾਰੇ ਕਰਦੇ ਹੁੰਦੇ ਆ. ਤੇ ਪਹਿਲਾਂ ਹੁੰਦਾ ਸੀਗਾ ਕਿ you could not donate blood ਕਿਉਂਕਿ ਉਹ ਕਹਿੰਦੇ ਜਿਹੜੇ ਇੰਡੀਆ ਨੂੰ ਜਾਂਦੇ ਇੰਡੀਆ ਤੋਂ ਆਉਂਦੇ there's some issue with malaria but now that is done. And now also you can donate blood, no issues. So ਉਹ ਵੀ ਕੈਂਪ ਕਦੀ ਲਾਇਦੇ ਹੁੰਦੇ. So those are and then it just keeps on building. So ਹੁਣ ਜਦੋਂ ਆਪਣਾ ਓਬਾਮਾ ਕੇਅਰ ਨਿਕਲਿਆ ACA ਵਾਲਾ ਸੋ ਆਪਣੇ ਕਾਫੀ ਹੈਗੇ ਜਿਹੜੇ ਆਪਣੇ ਵੀਰ ਤੇ ਭੈਣਾਂ ਜਿਨ੍ਹਾਂ ਪਾਸ ਇੰਸ਼ੋਰੈਂਸ ਨਹੀਂ ਸੀਗਾ and they were having issues. I made sure that we get them on Obamacare. So it's incredible. You can see how people once they start taking care of each other ਆਪਣੇ ਆਪ ਨੂੰ ਵੀ ਡਾਕਟਰ ਤੇ ਜਾ ਦਿੰਦੇ ਆ ਇੰਸ਼ੋਰੈਂਸ ਹੋਵੇ ਕਿਉਂਕਿ ਬੰਦਾ ਡਰਦਾ ਨਹੀਂ ਉਹ ਕਹਿੰਦਾ ਯਾਰ ਭਾਈ ਇੰਨੇ ਪੈਸੇ ਹੈ ਨਹੀਂ ਜੇ ਡਾਕਟਰ ਨੇ $1000 ਲਿਖਤਾ how can we do that? ਇੰਸ਼ੋਰੈਂਸ ਦੀ ਪ੍ਰੋਬਲਮ ਤਾਂ ਜਿਨ੍ਹਾਂ ਦੇ ਕੋਲ ਇੰਸ਼ੋਰੈਂਸ ਹੈਗੀ ਏ ਉਹਨਾਂ ਨੂੰ ਵੀ ਹੈਗੀ ਜੀ. ਮਤਲਬ ਇੱਥੇ ਇਸ ਕੰਟਰੀ ਦੀ ਬਦਨਸੀਬੀ ਹੈ ਬੰਦਾ ਮਰ ਜਾਏਗਾ ਪਰ ਉਹਦਾ ਇਲਾਜ ਨਹੀਂ ਹੋ ਸਕਦਾ ਇਹਨਾਂ ਆਈ ਮੀਨ ਬਟ ਜਿਹੜੇ ਇੰਡੀਆ ਤੋਂ ਆਏ ਉਹਨਾਂ ਦੇ ਲਈ ਤੁਸੀਂ ਇੰਨਾ ਕੰਮ ਕਰਦੇ ਹੋ ਇਹ ਬਹੁਤ ਵੱਡੀ ਗੱਲ ਹੈ. So that helps them a lot. ਤੇ ਫਿਰ the other thing ਅਸੀਂ ਉਹ ਹੁਣ ਜਿੱਦਾਂ ਹੁਣ ਕਿਉਂਕਿ ਸਾਡੀ ਕਨੈਕਸ਼ਨ ਕਮਿਊਨਿਟੀ ਦੇ ਨਾਲ ਬਹੁਤ ਆ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ ਕਿ within the police community, within the FBI community, in fact ਜੈਪਾਲ ਸਿੰਘ ਤੇ ਮੈਂ we had gone downtown ਉਹਨਾਂ ਨੇ ਸੱਦਿਆ in fact ਪੁਲਿਸ ਨੇ ਸਾਨੂੰ ਸੱਦਿਆ ਉਹ ਕਹਿੰਦੇ ਸਾਨੂੰ ਆ ਕੇ ਦੱਸੋ
how can Hindu, Muslim, Sikh, how ਕਿਉਂਕਿ ਤੁਹਾਡੀ community ਵੱਧ ਰਹੀ ਹੈ, how can we interact with them? ਕਿਉਂਕਿ ਹੁਣ ਆਪਣੇ ਜਿਹੜੇ ਪੂਰੇ ਖਾਲਸਾ ਉਹਨਾਂ ਨੇ ਤਲਵਾਰ ਪਾਈ ਹੁੰਦੀ ਹੈ, ਕਿਰਪਾਨ ਪਾਈ ਹੁੰਦੀ ਹੈ, ਠੀਕ ਹੈ ਨਾ, ਉਹਨਾਂ ਨੂੰ ਕਿੱਦਾਂ ਹੈਂਡਲ ਕਰਨਾ, ਕਿਉਂਕਿ ਬੰਦਾ for them ਪੁਲਿਸ ਵਾਲੇ ਲਈ ਤਾਂ ਕਿਰਪਾਨ is a weapon, ਅਸੀਂ ਉਹਨਾਂ ਨੂੰ ਕਹਿੰਦੇ ਨਹੀਂ a weapon ਨਹੀਂ ਹੈ, this is not a weapon, you please don't think about it that way. So we take them through ਕਿ ਸਾਰਾ ਸਿੱਖੀ ਹੈ ਕੀ, ਤੇ ਪੰਜ ਕਕਾਰ ਕੀ ਹੈ, ਉਹਨਾਂ ਦਾ ਮਤਲਬ ਕੀ ਹੈ ਪੰਜ ਕਕਾਰਾਂ ਦਾ, and ਉਹ ਇੰਨਾ ਜ਼ਿਆਦਾ ਕਰਦੇ ਨਾ, I mean they ਇੰਨਾ ਰਿਸਪੈਕਟ ਦਿੰਦੇ ਆ, so then now they know ਕਿ ਹਾਂ ਜੇ ਕੋਈ ਖਾਲਸੇ ਨੂੰ let's you know speeding ticket ਮਿਲਿਆ, that they don't get excited ਕਿ ਯਾਰ ਸਿੰਘ ਸਾਹਿਬ ਨੇ ਕਿਰਪਾਨ ਪਾਈ ਹੋਈ, we should get no, ਅਸੀਂ ਉਹਨਾਂ ਕਿਹਾ please don't, ਹੁਣ ਜੇ ਇੰਨਾ ਇਹ ਤੁਹਾਨੂੰ ਹੈਗਾ ਉਹਨਾਂ ਨਾਲ ਗੱਲ ਕਰ ਲਓ, ਸਿੰਪਲ ਗੱਲ ਕਰ ਲਓ, ਜੇ ਇੰਨਾ ਹੈਗਾ ਤੁਸੀਂ you know interpreter ਮੰਗਵਾ ਲਓ, then so these are the services that you know we want to keep on doing. In fact, if I come back to medical da, I know Dr. Ashdeep Tandini ਉਹ ਕਹਿੰਦੇ ਸੀਗੇ ਕਿ ਮੰਦਿਰ ਹੋਣੀ ਜਿਹੜਾ ਵੱਡਾ ਮੰਦਿਰ ਹੈ, they do it pretty well, so we're trying to get in touch with them and see how ਉਹਨਾਂ ਦਾ ਪ੍ਰੋਗਰਾਮ ਕਿੱਦਾਂ ਚੱਲ ਰਿਹਾ, Cincinnati Hindu, so ਹਾਂਜੀ ਉਹ ਵੀ ਮੈਡੀਕਲ ਕੈਂਪ ਕਰਦੇ, ਅੱਛਾ, so and they are doing it on a bigger scale. ਅਸੀਂ ਤਾਂ ਕੱਲਾ ਇੱਕ ਦਿਨ ਕਰਦੇ ਹਾਂ, ਵਿਸਾਖੀ ਵਾਲੇ ਦਿਨ ਕਰਦੇ ਹੁੰਦੇ, and it's for maybe 4 or 5 hours, but what we are thinking forward ਕਿ ਹਾਂ ਆਪਾਂ ਨਾ ਕਿਉਂ ਨਾ ਆਪਾਂ ਇੱਕ ਕਲੀਨਿਕ ਲਾ ਲਈ, ਕਿਉਂਕਿ the doctors actually are Dr. ਕੋਟ ਨਰੇਨੂ ਕੋਟਵਾਲ ਦਾ idea ਸੀਗਾ ਕਿ let's just have a clinic, and within that clinic we can you know have regular office hours, ਅੱਛਾ, ठीक है ना, and then you can क्योंकि कोई दवाई तो मुफ्त दे सकते and all that stuff, so those are the plans that you know we are looking for, and they prescribe also if there is a clinic, then we will get all the insurance bit and sab kuch ho jayega, so it will be like an official doctor, and apne doctor the batheriya to give their time, there's plenty of doctors in the whole of Cincinnati. ਬਿਲਕੁਲ, So this is how sari community now, so if you look at it, ਗੁਰਦੁਆਰਾ ਹਜੇ ਵੀ ਇੱਕ ਹੀ ਆ, which is ਵਾਹਿਗੁਰੂ ਦੀ ਕਿਰਪਾ ਦੇ ਨਾਲ, ਤੇ ਐਂਡ ਜਿੰਨੇ ਵੀ ਹੁਣ ਆਪਣੇ ਸਿੱਖ ਫੈਮਲੀਆਂ ਆਉਂਦੀਆਂ, ਪਹਿਲੀ ਕੁਐਸਚਨ ਜੋ ਆ ਕੇ ਪੁੱਛਦੇ ਗੁਰਦੁਆਰਾ ਕਿੱਥੇ, ਜਦੋਂ ਦੇਖਦੇ ਪਹਿਲਾਂ ਆ ਕੇ ਪੁੱਛਦੇ ਗੁਰਦੁਆਰਾ ਕਿੱਥੇ, ਉਹ ਕਹਿੰਦੇ ਓਕੇ ਜਿੱਥੇ ਗੁਰਦੁਆਰਾ, ਹੁਣ that's where they stay around the ਗੁਰਦੁਆਰਾ, right, ਕਿਉਂਕਿ it's a pull, right, ਗੁਰਦੁਆਰਾ ਵੀ it's actually it serves as two functions. The one function is of course spiritual, it fulfills your spiritual needs, lekin number 2 athe India wanger it's more of a community gathering, right, ਕਿਉਂਕਿ ਹਰ ਸੰਡੇ ਆਉਂਦੇ ਆ ਬੰਦੇ, ਇੱਕ ਦੂਸਰੇ ਨੂੰ ਹਰ ਸੰਡੇ ਦੇਖਦੇ ਆ, ਆਰਾਮ ਨਾਲ ਬੈਠ ਕੇ ਤੁਸੀਂ ਆਏ ਹੋਏ ਆ ਗੁਰਦੁਆਰੇ, ਤੁਸੀਂ ਦੇਖਿਆ ਲੰਗਰ ਖਾਣੇ ਚ ਆਰਾਮ ਨਾਲ ਬੈਠ ਕੇ ਗੱਲਾਂ ਬਾਤਾਂ ਹੁੰਦੀਆਂ, ਮੈਂ ਚਾਹ ਵੀ ਬੜਾ ਮਜ਼ੇ ਕਰਦੀ so it serves as two functions, and this is the beauty of the gurdwara ke in this environment jithe ਹੈਗੇ ਆ ਕਿ ਦੂਰ ਬੰਦੇ ਰਹਿੰਦੇ ਆ ਜਿਹਨਾਂ ਹਰ ਰੋਜ਼ ਮਿਲਣਾ ਨਹੀਂ ਆਂਦਾ, that they come every Sunday, and you know that's the family atmosphere, absolutely, and that's the enjoyment that we have, so that is what we are trying to cultivate in the community ke ha whatever you want. ਫਿਰ student ਵੀ ਬਹੁਤ ਆਂਦੇ ਆਪਣੇ UC ਤੋਂ student, ਉਹ ਵੀ ਬਹੁਤ ਆਂਦੇ, ਉਹ ਆ ਕੇ ਜਾਂਦੇ ਬਾਹਰ ਦਾ ਖਾਣਾ ਉਹ ਕਹਿੰਦੇ ਆ ਕੇ ਸਾਨੂੰ ਗੁਰਦੁਆਰੇ ਵਿੱਚ ਐਟਲੀਸਟ ਲੰਗਰ ਤਾਂ ਮਿਲਦਾ, ਚੰਗਾ ਸਵਾਦ ਖਾਣਾ ਤਾਂ ਮਿਲਦਾ, ਤੇ I mean ਹੁਣ ਦੇਖੋ ਤੇ ਸਾਰੇ ਆਂਦੇ, you know we have ਆਪਣੇ ਹਿੰਦੂ ਆਂਦੇ, ਮੁਸਲਿਮ ਵੀ ਆਂਦੇ, ਸਾਰੇ ਆ ਕੇ ਕਹਿੰਦੇ ਯਾਰ we know ਕਿ ਇੱਕ ਵਾਰੀ ਅਸੀਂ ਗੁਰਦੁਆਰੇ ਚ ਆ ਗਏ, ਸਾਡਾ ਮਨ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੀ ਨਹੀਂ ਕਰਦਾ ਜਾਣ, ਬਿਲਕੁਲ, we enjoy the atmosphere so much. ਹੁਣ COVID virus ਨੇ ਥੋੜਾ ਕੰਮ ਖਰਾਬ ਕੀਤਾ ਹੋਇਆ, otherwise you know it was growing tremendously. If you look within the last 10 years, we have gone from around 500 to 600 families to nearly 2,000 families. Wow. Imagine, Karo. So Wow. It's amazing. It's amazing. And just within the tri-state area, Ohio, Kentucky, Indiana, but just within Cincinnati area, we are seeing nearly 2,000 families.
and they, you Cincinnati hun dekh lo jidde Tata consultancy hegi, we have all these PNG big companies who have all these IT companies who are working with them. Procter ho gaya, G ho gaya, PNG ho gaya, city of Cincinnati ho gayi, they all sare desi hai apne. Right? ਬਿਲਕੁਲ ਤੇ ਇਹਨਾਂ ਜਿੰਨਾ ਕਿਉਂਕਿ ਸੇਵਾ ਦਾ ਭਾਵ ਹੋਣਾ ਇੱਕ ਅਲੱਗ ਗੱਲ ਹੈ, ਇੱਕ ਹੈ ਮਤਲਬ ਬਟ ਚੈਲੰਜਸ ਇਹਨਾਂ ਕੰਮ ਕਰਨ ਦੇ ਵਿੱਚ ਬਹੁਤ ਚੈਲੰਜਸ ਵੀ ਵੈਸੇ ਤੇ ਕੁਝ ਵੀ ਕਰੋ ਹਰ ਕੰਮ ਵਿੱਚ ਚੈਲੰਜ ਹੈਗੇ, ਪਰ ਕੀ ਚੈਲੰਜਸ ਫੇਸ ਕਰਨੇ ਪੈਂਦੇ ਤੁਹਾਨੂੰ? ਆਈ ਮੀਨ challenges, the biggest challenges are ke you have to have dedicated team, right? ਠੀਕ ਹੈ ਨਾ, ਜੋ ਕਹਿੰਦੇ ਨਾ ਜਿਹੜੀ ਚੇਨ ਲਿੰਕ ਹੁੰਦੀ ਹੈ, if one link is weak ਫਿਰ ਸਾਰਾ ਕੰਮ ਖਰਾਬ ਹੋ ਜਾਂਦਾ। ਬਿਲਕੁਲ so the secret is ਕਿ ਜਿਹੜੀ ਤੁਹਾਡੀ team ਆ, whether it's whatever seva team it is, ਜਿਹੜੀ cooking team ਹੋ ਗਈ ਜਾਂ serving team ਹੋ ਗਈ ਜਾਂ whatever team ਆ, these are people who are ਦਿਲ ਤੋਂ ਕਰਦੇ ਆਪਣਾ ਸੇਵਾ ਕਰਦੇ। That is the biggest challenge, and getting good people is usually difficult ਕਿਉਂਕਿ ਕੋਈ ਬੰਦੇ you have people ਗੱਲਾਂ ਜ਼ਿਆਦੀਆਂ ਕਰਦੇ and ਸੇਵਾ ਥੋੜਾ ਫਿਰ ਥੋੜਾ ਟਾਈਮ ਕੰਸਟ੍ਰੇਂਟ ਵੀ ਸਾਰੇ ਵਰਕਿੰਗ ਹੁੰਦੇ ਆ ਉਹ ਵੀ ਇੱਕ No, you are right, and that's why ਉਹ ਹੁੰਦਾ ਨਾ, ਦੇਖੋ ਗੁਰਦੁਆਰੇ people come to me and ask, ਆਂਦੇ ਹੁੰਦੇ ਸੀ ਕਿ ਮੈਂ ਸੇਵਾ ਕਿਹੜੀ ਕਰਾਂ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਦੇਖੋ ਗੁਰਦੁਆਰੇ ਦੇ ਵਿੱਚ you don't have to ask anybody for ਸੇਵਾ। whatever you see you do। ਤੇ ਭਾਂਡੇ ਤੁਸੀਂ ਲੰਗਰ ਤੋਂ ਬਾਅਦ ਭਾਂਡੇ ਮਾਂਜਣ, ਤੁਸੀਂ ਭਾਂਡੇ ਮਾਂਜੋ, ਤੁਸੀਂ ਲੰਗਰ ਦੇ ਵਿੱਚ ਰੋਟੀਆਂ ਬੇਲਣੀਆਂ, ਤੁਸੀਂ ਸਬਜ਼ੀ ਕੱਟਣੀ ਕੱਟ ਲਓ, whatever, ਉੱਥੇ ਸਫਾਈ ਕਰਨੀ ਕਰ ਲਓ, ਬਾਥਰੂਮ ਦੀ ਸਫਾਈ ਕਰਨੀ ਕਰ ਲਓ। nobody is going to tell you no। nobody will ever tell you ਕਿ you cannot do this, ਕਿਉਂਕਿ ਗੁਰਦੁਆਰਾ ਹੈ ਹੀ ਏਦਾਂ, ਸੇਵਾ, this is what ਸੇਵਾ is all about। ਤੁਸੀਂ ਜੋ ਕੁਝ ਦੇਖੋ you can do it। ਬਾਹਰ ਤੁਸੀਂ ਫਲਾਵਰਸ ਲਾਣੇ, ਤੁਸੀਂ ਫਲਾਵਰਸ ਲਾ ਲਓ, ਕੋਈ ਹੈ ਨਹੀਂ, ਕੋਈ there is no limitation। so but challenges ਉਹ ਹੁੰਦੇ ਨਾ ਕਿ some people want to do it to show, some people do it from their heart and soul। it shows ਬਿਲਕੁਲ। ਉਹ ਕਹਿੰਦੇ ਨੇ ਨਾ, ਇੱਕ ਗੱਲ ਹੋਰ ਵੀ ਹੁੰਦੀ ਹੈ, ਜਿਨ੍ਹਾਂ ਨੂੰ ਬਾਬਾ ਜੀ ਨੇ ਬੁਲਾਣਾ ਹੈ ਸੇਵਾ ਕਰਾਉਣ ਲਈ, ਉਹ ਆਪਣੇ ਆਪ ਜਿਨ੍ਹਾਂ ਦੇ ਦਿਲ ਨਾਲ ਹੈ ਉਹ ਆਪਣੇ ਆਪ ਕਰ ਰਹੇ ਹੁੰਦੇ ਨੇ, ਜਿੱਦਾਂ ਤੁਸੀਂ ਹੋ। ਜਿਹੜੇ ਬਾਬਾ ਜੀ ਨਾਲ ਕਹਿੰਦੇ ਨਾ, ਗੁਰੂ ਵੀ ਆਪਣੇ ਚੇਲੇ, ਆਪਣੇ ਭਗਤ ਨੂੰ ਦੇਖ ਕੇ ਪਰਖ ਕੇ ਆਪਣੇ ਕੰਮ ਵੀ ਲਾਂਦਾ ਹੈ ਤੇ ਜੀ ਨਹੀਂ ਕੰਟੀਨਿਊ। ਹਾਂਜੀ, ਨਹੀਂ ਲੇਕਿਨ ਦੂਜੇ ਚੈਲੰਜਸ ਹੈ ਕਿ ਹਜੇ ਤੱਕ ਵੀ ਆਪਣੇ, ਕਿਉਂਕਿ ਸਾਡੀ ਪਗੜੀ ਦੇ ਨਾਲ people there is still a lot of misunderstanding। and that is something ਕਿ ਅਸੀਂ ਕਰ ਰਹੇ ਹਾਂ। we are trying to do outreach, community ਦੇ ਵਿੱਚ outreach ਕਰ ਰਹੇ ਹਾਂ, ਸਕੂਲਾਂ ਦੇ ਵਿੱਚ outreach ਕਰ ਰਹੇ ਹਾਂ, so that ਬੰਦੇ know ਕਿ ਹੈ ਨਹੀਂ, they are not considered bad people। Absolutely। ਹੁਣ ਦੇਖੋ ਜਿਹੜਾ ਆਪਣਾ ਉਹ ਖਾਸਾ ਹੋਇਆ ਸੀ ਵਿਸਕੌਨਸਨ ਦੇ ਵਿੱਚ, ਹਾਂਜੀ, it was horrible, that massacre that happened, right। and however ਉੱਥੋਂ ਵੀ what we have learned, part of that is that we have to protect ourselves। so one of the things I did do is put in a security team in the Gurdwara। Actually ਜਦੋਂ ਉਹ ਵਿਸਕੌਨਸਨ ਚ ਹੋਇਆ ਸੀਗਾ, we worked with both the FBI, with the Westchester police, ਕਿ ਅਸੀਂ ਗੁਰਦੁਆਰਾ ਨੂੰ how can we protect it, with cameras, with fortifying the windows and all that stuff। the security team ਵੀ ਅਸੀਂ ਵਿੱਚ ਪਾਈ ਹੋਈ ਹੈ। ਅੱਛਾ। so security team, they are all certified, ਸਾਰਿਆਂ ਨੂੰ training police ਨੇ ਦਿੱਤੀ ਹੋਈ ਹੈ। we've certified CCW, so they are armed। ਤੇ then we have police ਨੂੰ ਵੀ ਪਤਾ, so ਹਰ Sunday police ਵੀ ਆਉਂਦੀ ਹੈ, ਤੇ we have them sit outside, ਕਿਉਂਕਿ ਗੁਰਦੁਆਰਾ ਇੱਕ ਸੰਗਤ ਬਹੁਤ ਆ, so that we have to protect everyone। so these are the things। in fact ਹੁਣ ਬਾਹਰਲੇ ਗੁਰਦੁਆਰੇ they usually come and talk to me ਕਿ ਹਾਂ ਵੀ ਅਸੀਂ ਵੀ ਏਦਾਂ ਕਰਨਾ ਚਾਹੁੰਦੇ ਹਾਂ, so tell us what we should do। and I have whole talking points ਕਿ ਗੁਰਦੁਆਰੇ ਦੇ ਵਿੱਚ what you need to fortify, ਕਿੱਦਾਂ ਹੋਣਾ ਚਾਹੀਦਾ, ਜਿਹੜੀ ਹੁਣ ਤੁਸੀਂ security team ਵੀ ਰੱਖੀ ਆ, what ਉਹਨਾਂ ਦੀਆਂ duties ਕੀ ਹੈ। you have front door ਹੋਏਗਾ, ਤੇ parking lot ਹੋਏਗੀ, ਤੇ all
area ਵੱਡਾ cover ਕਰਨਾ. So those are the things you have to look. And those are unfortunately are the challenges ਕਿਉਂਕਿ ਜਿੱਥੇ ਆਪਾਂ ਰਹਿੰਦੇ ਆ, you know, that ਸ਼ੈਤਾਨ ਤਾਂ ਹੈਗੇ ਆ, ਬਹੁਤ ਹੈਗੇ. And we have to protect ourselves. Right. So that's why this community outreach is very, very important. Very important. Cincinnati ਵਿੱਚ ਫਿਰ ਕਮਿਊਨਿਟੀ ਦੇ ਸਿੱਖਾਂ ਦੇ ਗਰੁੱਪ ਵੀ ਹੋਣਗੇ, ਜਿੱਦਾਂ ਅੱਜ ਕੱਲ੍ਹ ਤੇ WhatsApp groups, Facebook groups to reach for, do you use that for different programs and all that? ਹਾਂਜੀ ਹਾਂਜੀ, ਉਹ ਤਾਂ ਹੁੰਦੇ ਆ ਕਿਉਂਕਿ ਆਪਣੇ ਸਪੋਰਟਸ ਕਲੱਬਸ ਹੈਗੇ ਆ, ਉਹ ਸਪੋਰਟਸ ਕਲੱਬ ਯੂਜੂਅਲੀ ਖੇਡ ਮੇਲਾ ਕਰਦੇ ਹੁੰਦੇ ਆ. ਸੋ ਦਿਸ ਇਜ਼ ਦ ਬਿਊਟੀ ਆਫ ਇਟ, ਜਿਹੜੇ ਖੇਡ ਹਾਂ, ਇੱਕ ਵਾਰ ਆਪਾਂ ਗਏ ਸੀ ਗੁਰਦੁਆਰੇ, ਆਈ ਥਿੰਕ ਵਿਸਾਖੀ ਸੀਗਾ, ਮੇਰੇ ਇਨ-ਲॉज ਆਏ ਹੋਏ ਸੀ। ਜਿੱਦਾਂ ਤੁਸੀਂ ਕਿਹਾ ਕਿ ਆਂਦੇ ਹੀ ਜਦੋਂ US ਬੰਦਾ ਸ਼ਿਫਟ ਹੁੰਦਾ ਹੈ, ਸਭ ਤੋਂ ਪਹਿਲਾਂ ਕਿ ਮੰਦਿਰ ਆਪਣੇ ਗੁਰਦੁਆਰੇ ਹੈਗੇ, ਤੇ ਮੇਰੇ ਇਨ-ਲॉज ਆਏ ਸੀ ਇੰਡੀਆ ਤੋਂ, ਤੇ ਅਸੀਂ ਉਹਨਾਂ ਨੇ ਲੈ ਕੇ ਗਏ, ਤੇ ਗੁਰਦੁਆਰੇ ਦੇ ਬਾਹਰ ਇੰਨੇ ਚੰਗੇ ਸਾਰੇ ਬੱਚਿਆਂ ਦੇ, ਵੱਡਿਆਂ ਦੇ, ਸਾਡੇ ਜਿਹੜਾ ਸ਼ਕਤੀ ਪ੍ਰਦਰਸ਼ਨ ਜਿਹੜੇ ਪ੍ਰੋਗਰਾਮ ਚੱਲ ਰਹੇ ਸੀ, ਉਹ ਦੇਖ ਕੇ, ਔਰ ਇੰਨਾ ਕਹਿੰਦੇ ਨਾ, ਇਹ ਨਹੀਂ ਕਿ US ਚ ਰਹਿੰਦੇ ਐ ਤੇ ਏਦਾਂ ਹੀ ਕੰਮ ਚਲਾਊ ਕੰਮ ਹੋਏਗਾ, ਜਿਸ ਤਰ੍ਹਾਂ ਦਾ ਉਹਨਾਂ ਨੇ ਕੀਤਾ ਉਹ ਸਾਰਾ ਪੂਰਾ ਸ਼ੋਅ ਜਿੱਦਾਂ ਸੀਗਾ, ਜੋ ਸ਼ਕਤੀ ਪ੍ਰਦਰਸ਼ਨ ਸੀਗਾ, ਉਹਨੂੰ ਦੇਖ ਕੇ ਮੈਨੂੰ ਏਦਾਂ ਹੀ ਲੱਗ ਰਿਹਾ ਸੀ ਕਿ ਮੈਂ ਪੰਜਾਬ ਵਿੱਚ ਹੀ ਹੈਗੀ ਹਾਂ ਜਾਂ ਨਹੀਂ, ਯੂ ਆਰ ਰਾਈਟ. ਜਦੋਂ ਅਸੀਂ ਵਿਸਾਖੀ ਦੇ ਪ੍ਰੋਗਰਾਮ ਕਰੀਦੇ ਨਾ, it takes nearly a whole month to organize, ਕਿਉਂਕਿ ਕਾਫੀ imagine ਕਰੋ ਕਿ ਸਾਰਿਆਂ ਨੇ ਉਸ ਦਿਨ ਆਉਣਾ ਹੀ ਹੁੰਦਾ, ਤੇ you know, and you have the food, you have ਜਿਹੜਾ ਢਾਡੀ ਜਥੇ ਆਉਂਦੇ ਆ, ਤੇ ਆਪਣੇ you know ਜੇ ਆਪਣੇ ਮਾਰਸ਼ਲ ਆਰਟਸ, ਸਿੱਖ ਮਾਰਸ਼ਲ ਆਰਟਸ ਦੇ ਵੀ ਹੁੰਦੇ ਆ, ਤੇ ਫਿਰ ਬੱਚਿਆਂ ਲਈ ਵੀ ਅਸੀਂ ਆਈਸਕ੍ਰੀਮ ਵੀ ਕਰਨੀ ਹੁੰਦੀ ਕਿਉਂਕਿ ਗਰਮੀ ਹੁੰਦੀ ਹੈ. So everything has to be thought. ਉਹਦੇ ਨਾਲ ਫਿਰ ਆਪਣੇ ਮੈਡੀਕਲ ਕੈਂਪਸ ਵੀ ਚੱਲਦੇ ਆ ਆਪਣੇ. ਐਕਚੁਅਲੀ ਡਾਕਟਰ ਜਸਲੀਨ ਗੋਇਲ, she focuses on women's health as well. So it's you are right. I will be the first one to say I have never been Gurdwara in India ਚ ਵਿਸਾਖੀ ਵਾਲੇ ਟਾਈਮ. ਸੋ ਲੇਕਿਨ ਕਾਫੀ ਬੰਦੇ ਮੈਨੂੰ ਆ ਕੇ ਕਹਿੰਦੇ ਯਾਰ ਅੱਧਾ ਹੀ ਮਾਹੌਲ ਆ ਉੱਥੇ ਵੀ. ਸੋ ਸਾਡਾ ਦਿਲ ਖੁਸ਼ ਕਰਤਾ ਕਿ ਤੁਸੀਂ ਆ ਇੰਨਾ ਚੰਗਾ ਤੁਸੀਂ ਆਰਗੇਨਾਈਜ਼ ਕੀਤਾ. ਨਹੀਂ, ਸਾਡਾ ਜਿਹੜਾ ਪੰਜਾਬੀ ਮਾਰਸ਼ਲ ਆਰਟ ਦੇ ਇਲਾਵਾ ਖਾਣ ਪੀਣ ਦਾ ਇੰਨਾ ਪ੍ਰੋਪਰ, ਔਰ ਏਦਾਂ ਨਹੀਂ ਕਿ ਤੁਸੀਂ ਜਾ ਕੇ ਬਹਿ ਕੇ ਖਾ ਲਓ, ਹਰ 2-2 ਮਿੰਟ ਚ ਤੁਹਾਨੂੰ ਪੁੱਛਣ ਵਾਲੇ ਵੀ ਆਉਣਗੇ. ਏਦਾਂ ਮਤਲਬ ਇਹ ਨਹੀਂ ਕਿ ਬਈ ਤੁਸੀਂ ਆ ਗਏ ਹੋ, ਹੈਲਪ ਯੋਰ ਸੈਲਫ ਕਾਈਂਡ ਆਫ ਥਿੰਗ. ਤੇ ਲੱਸੀਆਂ ਵੀ ਔਰ ਗੰਨੇ ਦੀ ਜੂਸ ਵੀ, ਜੋ ਤੁਹਾਨੂੰ ਨਾਰਮਲ ਡੇਲੀ ਲਾਈਫ ਚ ਨਹੀਂ ਮਿਲੇਗਾ ਉਹ ਉਸ ਦਿਨ ਮਿਲੇਗਾ. ਤੇ ਨਾਲ ਫਿਰ ਜਿਹੜਾ ਗੁਰਦੁਆਰੇ ਦੇ ਅੰਦਰ ਦੀ ਕਹਿੰਦੇ ਨਾ ਅੰਦਰ ਕੀਰਤਨ ਅਟੈਂਡ ਕਰਕੇ ਵੀ ਜੋ ਉਹਦਾ ਜੋ ਮਨ ਨੂੰ ਭਾਵ ਅਲੱਗ ਜਿਹਾ ਸ਼ਾਂਤੀ ਮਿਲਦੀ ਹੈ. ਉਹਦੇ ਬਾਅਦ ਪੇਟ ਪੂਜਾ ਦੀ ਵੀ ਜਿਹੜੀ ਸ਼ਾਂਤੀ ਹੁੰਦੀ ਹੈ ਉਹਦਾ ਵੀ ਆਪਣਾ ਸਵਾਦ ਹੈ. ਜਲੇਬੀਆਂ, ਮੈਨੂੰ ਇੱਕ ਆਈਟਮ ਯਾਦ ਪਿਆ, ਇੰਨਾ ਅੱਛਾ ਅਰੇਂਜਮੈਂਟ ਸੀਗਾ. ਏਦਾਂ ਲੱਗਿਆ ਨਹੀਂ ਕਿ ਅਸੀਂ ਪੰਜਾਬ ਵਿੱਚ ਜਾਂ ਦਿੱਲੀ ਚ ਕਿਸੇ ਗੁਰਦੁਆਰੇ ਚ ਨਹੀਂ ਹੈਗੇ ਆ, ਓਦਾਂ ਹੀ ਫੀਲ ਆਇਆ. ਔਰ ਕਈ ਵਾਰ ਤੇ ਲੱਗਿਆ ਥੋੜਾ ਔਰ, ਕਿਉਂਕਿ ਹੁੰਦਾ ਨਾ, ਜਦੋਂ ਮੈਂ ਹਮੇਸ਼ਾ ਇਹ ਕਹਿੰਦੀ ਹਾਂ ਕਿ ਜਿੱਦਾਂ ਅਸੀਂ ਇੰਡੀਆ ਵਿੱਚ ਵੀ ਹੁੰਦੇ ਆ ਸਾਰੇ ਫੈਸਟੀਵਲ ਅਸੀਂ ਅਲੱਗ-ਅਲੱਗ ਮਨਾਈਦੇ, ਉਹਨਾਂ ਰਲ ਮਿਲ ਕੇ ਤਾਂ ਜਿੱਦਾਂ ਗਰਬਾ ਹੋ ਗਿਆ ਜਾਂ ਹੋਰ, ਬਟ ਕਿਉਂਕਿ ਅਸੀਂ ਆਪਣੀ ਫੈਮਲੀਜ਼ ਤੋਂ ਅਲੱਗ ਬੈਠੇ ਆ ਤੇ ਅਸੀਂ ਹੋਰ ਜੁੜ ਕੇ ਉਹ ਚੀਜ਼ ਮਨਾਉਂਦੇ ਆ, ਆਪਣੇ ਮਿਸ ਨਾ ਕਰੀਏ. ਤੇ ਲੇਕਿਨ ਜਿਸ ਤਰ੍ਹਾਂ ਦਾ ਅਰੇਂਜਮੈਂਟ ਹੁੰਦਾ ਹੈ ਉਹਦਾ ਕੋਈ ਮੁਕਾਬਲਾ ਨਹੀਂ ਹੈ. ਐਂਡ that is ਸਾਰੀ ਉਹ ਸੇਵਾ ਭਾਵਨਾ ਹੀ ਨਿਕਲਦੀ, ਕਿਉਂਕਿ ਕਾਫੀ ਗਰੁੱਪਸ ਫਿਰ ਇਕੱਠੇ ਹੋ ਜਾਂਦੇ. ਉਹ ਕਹਿੰਦੇ ਨਹੀਂ ਅਸੀਂ ਪਕੌੜਿਆਂ ਦੀ ਸੇਵਾ ਲੈਣੀ, ਅਸੀਂ ਰੋਟੀ ਦੀ ਸੇਵਾ ਲੈਣੀ, ਅਸੀਂ ਲੰਗਰ ਦੀ ਸੇਵਾ ਲੈਣੀ, ਅਸੀਂ ਜਲੇਬੀਆਂ ਦੀ ਸੇਵਾ, ਅਸੀਂ ਗੰਨੇ ਦੇ ਰਸ ਦੀ ਸੇਵਾ ਲੈਣੀ. ਉਹ ਤਾਂ ਐਕਚੁਅਲੀ ਮੈਂ ਕੈਨਿਆ ਤੇ ਆ ਮੈਂ, ਬਟ until I came here ਮੈਂ ਗੰਨੇ ਦਾ ਰਸ ਨਹੀਂ ਪੀਤਾ ਸੀ. ਯੂਜੂਅਲੀ ਉਹ ਗੰਨਾ ਸਿੱਧਾ ਹੀ ਖਾਂਦੇ ਹੁੰਦੇ ਸੀ ਤੇ ਉਹਨਾਂ ਨੇ, ਐਂਡ I love it. ਉਹ ਇੰਨਾ ਸਵਾਦ, ਮੈਂ ਕਿਹਾ ਬੱਲੇ, ਉਹ ਕਾਲਾ ਲੂਣ ਪਾ ਕੇ, ਐਂਡ ਇਟ ਇਜ਼ brilliant. ਮੇਰੇ ਫਾਦਰ ਇਨ ਲੋ ਥੋੜੇ ਡਾਇਬੀਟਿਕ ਹੈਗੇ, ਪਰ ਕਹਿੰਦੇ ਅੱਜ ਗੁਰਦੁਆਰੇ ਦਾ ਨਹੀਂ ਛੱਡ ਕੇ ਜਾਣਾ ਹੈ ਤੇ ਪ੍ਰਸ਼ਾਦ ਹੈਗਾ. ਨਹੀਂ, ਉਹ ਬਿਨਾਂ ਸੇਵਾ ਭਾਵ ਦੇ, ਬਿਨਾਂ ਕਮਿਊਨਿਟੀ ਦੀ ਪੂਰੇ ਜਿੰਨੇ ਕਹਿੰਦੇ ਨਾ ਰਲ ਮਿਲ ਕੇ ਹੀ ਹੋ ਸਕਦਾ ਹੈ ਉਹ ਕੰਮ. ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹ ਕੰਮ ਰਲ ਮਿਲ ਕੇ ਹੀ ਹੋ ਸਕਦਾ, ਬਹੁਤ ਚੰਗੇ ਲੈਵਲ ਤੱਕ ਹੁੰਦਾ ਕੰਮ.
and you will see that's the other thing, ਕਿਉਂਕਿ ਜਦੋਂ ਅਸੀਂ ਗੁਰਦੁਆਰਾ ਵੱਡਾ ਵੀ ਜਿਹੜਾ ਹੁਣ ਵੱਡੀ ਬਿਲਡਿੰਗ ਬਣਾਈ ਹੈ ਉਹ ਸਾਰੇ ਸੰਗਤ ਦੇ ਨਾਲ ਹੀ ਹੋਈ, ਸੰਗਤ ਰਲ ਮਿਲ ਕੇ ਸਾਰੇ ਇਕੱਠੇ ਹੋ ਕੇ, ਇਨਫੈਕਟ ਅਸੀਂ ਕਿੱਥੇ ਨਹੀਂ ਗਏ, we went all over the US to go and ask for donations and local community gave so much, ਤੇ ਉਹ ਤਾਂ ਉਹ ਕਹਿੰਦੇ ਬਾਬੇ ਦਾ ਕੰਮ ਕਦੀ ਰੁਕਦਾ ਨਹੀਂ, ਸੋ ਗੁਰਦੁਆਰਾ ਹੁਣ ਬਣ ਗਿਆ, and now ਹੁਣ ਇਨਫੈਕਟ ਅਸੀਂ ਜਿਹੜੇ ਨਾਲ ਦਾ ਜਿਹੜਾ ਸਾਡਾ ਹੈਗਾ ਪਲਾਟ, ਉਹ ਚਰਚ ਨੇ ਵੀ ਸਾਨੂੰ 4 ਏਕੜ ਹੋਰ ਦੇਤੇ, ਕਿਉਂਕਿ we are growing, ਐਕਚੁਅਲੀ ਚਰਚ ਇੰਨਾ ਜ਼ਿਆਦਾ ਨਹੀਂ ਗਰੋ ਕਰ ਰਿਹਾ ਜਿੰਨਾ ਅਸੀਂ ਗਰੋ ਕਰ ਰਹੇ ਹਾਂ, ਇਨਫੈਕਟ ਉਹ ਕਹਿੰਦੇ ਹੁੰਦੇ ਕਿ ਯਾਰ ਤੁਸੀਂ ਇੰਨਾ ਜ਼ਿਆਦਾ ਗਰੋ ਕਰ ਰਹੇ, ਮੈਂ ਕਿਹਾ ਹਾਂ ਸਾਡੀ ਕਮਿਊਨਿਟੀ ਬਹੁਤ ਗਰੋ ਹੋ ਰਹੀ ਹੈ ਵੈਰੀ ਫਾਸਟ, ਤੇ ਦੇ ਐਕਚੁਅਲੀ ਵਨ ਆਫ ਦੈਟ ਇਜ਼ ਦੀ ਅਦਰ ਗੁੱਡ ਥਿੰਗ ਕਿ ਸਾਡਾ ਜਿਹੜਾ ਨੇਬਰ ਹੈ ਨਾ ਚਰਚ ਵਾਲਾ, ਇੰਨਾ ਚੰਗਾ ਬੰਦਾ ਨਾ, ਕਿਉਂਕਿ ਉਹਨਾਂ ਨਾਲ ਅਸੀਂ ਰਿਲੇਸ਼ਨ ਬਹੁਤ ਚੰਗੀ ਤਰ੍ਹਾਂ ਰੱਖੀਆਂ ਹੋਈਆਂ, ਤੇ ਇੱਕ ਵਾਰੀ ਜਦੋਂ ਵੱਡਾ, ਆਈ ਵਿਲ ਟੈਲ ਯੂ ਦਿਸ ਵੈਰੀ ਗੁੱਡ ਸਟੋਰੀ, ਕਿ ਜਦੋਂ ਅਸੀਂ ਨਵਾਂ ਵੱਡਾ ਗੁਰਦੁਆਰਾ ਬਣਾ ਰਹੇ ਸੀ ਨਾ, ਵੀ ਜਿਹੜੇ ਆਪਣੇ ਇੱਧਰਲੀ ਸਾਈਡ ਵਾਲੇ ਜਿਹੜੇ ਸਬ ਡਿਵੀਜ਼ਨ ਵਾਲੇ ਉਹ ਥੋੜੇ ਖੱਪ ਆਉਂਦੇ ਸੀ ਕਿ ਹਾਂ ਨਹੀਂ ਇਹਨਾਂ ਨੇ ਵੱਡਾ ਗੁਰਦੁਆਰਾ ਬਣਾਉਣਾ, ਸਾਡੀ ਚੈਨ ਚਲ ਜਾਣੀ, ਖੱਪ ਪੈਣੀ, ਦਿਸ ਐਂਡ ਦੈਟ, ਸੋ ਵੀ ਹੈਡ ਟੂ ਗੋ ਜ਼ੋਨਿੰਗ ਕਮਿਸ਼ਨ ਚ ਕਾਫੀ ਜਾ ਕੇ ਉਹਨਾਂ ਨੇ ਖੱਪ ਪਾਈ ਸੀ, ਦਿੱਕਤ ਕੀਤੀ ਸੀ, ਪਰ ਮੈਂ ਚਰਚ ਵਾਲੇ ਕੋਲ ਗਿਆ, ਮੈਂ ਕਿਹਾ ਕਿ ਤੈਨੂੰ ਤਾਂ ਨਹੀਂ ਹੈ ਕੋਈ objection ਕਿ ਅਸੀਂ ਵੱਡੀ ਬਿਲਡਿੰਗ ਕਰਨੀ ਹੈ, ਉਹ ਗੋਰਾ ਪ੍ਰੀਸਟ ਸੀਗਾ ਜਿਹਦਾ ਚਰਚ, ਉਹ ਕਹਿੰਦਾ ਟਰਨ ਅਰਾਊਂਡ, ਮੈਂ ਕਿਹਾ ਓ ਮਾਈ ਗੁੱਡਨੈਸ ਆ ਕੀ ਹੋ ਗਿਆ, ਤੇ ਕਹਿੰਦਾ ਟਰਨ, ਮੈਂ ਫਿਰ ਟਰਨ ਅਰਾਊਂਡ ਕੀਤਾ, ਉਹ ਕਹਿੰਦਾ do you see a fence between our two lands, ਮੈਂ ਕਿਹਾ no, ਉਹ ਕਹਿੰਦਾ that should be your answer, ਕਹਿੰਦਾ ਅੱਜ ਤੱਕ ਅਸੀਂ ਕੋਈ ਫੈਂਸ ਨਹੀਂ ਕੀਤੀ, ਉਹ ਕਹਿੰਦਾ ਉਹ ਇੰਨੇ ਚੰਗੇ ਬੰਦੇ ਆ ਨਾ, ਐਕਚੁਅਲੀ ਜਦੋਂ ਬੱਚੇ ਖੇਡਦੇ ਵੀ ਹੁੰਦੇ ਉਹ ਕਹਿੰਦਾ ਸਾਡੀ ਸਾਈਡ ਤੇ ਆ ਕੇ ਖੇਡ ਲਓ ਕਿਉਂਕਿ ਤੁਹਾਡੇ ਪਾਸ ਜਗ੍ਹਾ ਨਹੀਂ ਹੈ, ਅਸੀਂ ਘਾਹ ਵੀ ਕੱਟ ਦੇਂਗੇ, that is how good ਅੱਧਾ ਦੀ relation I have never had with such good people, so ਉਹ ਵੀ ਬਹੁਤ ਚੰਗੇ ਬੰਦੇ ਆ, so that is ਅਸੀਂ ਰੱਖੀ ਚੰਗੀ ਸਾਰੇ ਨਾਲ, they know it, ਸੋ ਜਿਹੜੇ ਤੁਹਾਡੇ ਆਮਨੇ ਸਾਹਮਣੇ, ਐਕਚੁਅਲੀ ਫਿਰ ਜਿਹੜੇ ਆਪਣੇ ਹੁਣ ਜਿਹੜੇ ਸਬ ਡਿਵੀਜ਼ਨ ਵਾਲੇ ਵੀ ਹੁਣ ਘਰ ਆ ਹੁਣ ਆਪਣੇ ਦੇਸੀਆਂ ਨੇ ਲੈ ਲਏ, ਸੋ ਆਪਣੇ ਬੰਦੇ, so in a way it's okay as well, but relations ਆਪਾਂ we have kept them very well just with the around community, ਅੱਧਾ ਹੀ ਮੈਂ ਗੱਲ ਕਰ ਰਿਹਾ ਕਿ people are realizing ਕਿ ਆਪਣੀ ਹੁਣ ਜੋ ਕੁਝ ਤੁਸੀਂ ਕਰ ਰਹੇ, I am so impressed, ਆ ਜਿਹੜਾ ਭਾਰਤ FM ਦੇ you are trying to get this, ਕਿ what we have to realize, ਇੰਡੀਅਨ ਕਮਿਊਨਿਟੀ ਕੌਣ ਵੀ ਹੋਵੇ realize ਕਰੇ ਕਿ ਆਪਣੇ ਪਾਸ ਇਕਨੋਮਿਕ ਪਾਵਰ ਬਹੁਤ ਜ਼ਿਆਦਾ ਹੈ, ਤੇ ਜਿਹੜਾ ਹੁਣ ਵੈਸਟਚੈਸਟਰ ਏਰੀਆ ਜਿੱਥੇ ਅਸੀਂ ਰਹਿੰਦੇ, ਲਿਬਰਟੀ, ਮੋਨਰੋ, ਉਹ ਸਾਰਿਆਂ ਨੂੰ ਪਤਾ, ਸਾਰੇ ਬਿਜ਼ਨਸਮੈਨ ਆ, ਸਾਡੀ ਕਮਿਊਨਿਟੀ ਨੂੰ ਸਪੋਰਟ ਕਰਦੇ ਥਰੂ ਦੀ ਇਕਨੋਮਿਕ ਪਾਵਰ, ਉਹ ਇਕਨੋਮਿਕ ਪਾਵਰ ਤੋਂ ਫਿਰ ਨੈਕਸਟ ਸਟੈਪ ਜਿਹੜਾ ਹੁੰਦਾ ਕਿ ਹਾਂ then we can start asking for things, ਠੀਕ ਹੈ ਨਾ, ਕਿ ਹਾਂ ਜੋ ਕੁਛ ਆਪਾਂ ਨੂੰ ਚਾਹੀਦਾ ਆਪਾਂ ਇਕੱਠੇ ਹੋ ਕੇ ਜਾ ਕੇ ਕਹਿ ਸਕਦੇ, ਦੇਖੋ ਸਾਰਿਆਂ ਨੂੰ ਪਤਾ ਕਿ ਇਹਨਾਂ ਦੇ ਵਿੱਚ ਇਕਨੋਮਿਕ ਪਾਵਰ ਬਹੁਤ ਆ, ਅੱਧਾ ਹੀ ਸਾਰੇ ਕਮਿਊਨਿਟੀ ਵੱਡੀ ਹੁੰਦੀ ਹੈ, then ਹੁਣ ਦੇਖੋ ਆਪਣੇ ਕਲਰਕ ਆਫ ਕੋਰਟਸ ਅਫਤਾਬ ਪੂਰੇਵਾਲ ਹੈਗਾ, ਆਪਣਾ ਕੋਰਨਰ ਲక్ష్ਮੀ ਸਮਾਰਕੋ ਹੈਗੇ, ਆਪਣੇ ਬੰਦੇ ਗਵਰਨਮੈਂਟ ਦੇ ਵਿੱਚ ਵੀ ਹੈਗੇ, this is kind of one of the step to get into that, ਕਿ ਹਾਂ ਸੋ representation ਹੋਵੇ, ਕਿ ਏਦਾਂ ਹੀ ਨਾ ਕਿ other people laws ਬਣਾ ਰਹੇ ਆਪਣੇ ਲਈ, ਕਿ ਤੁਸੀਂ ਵੀ ਸਾਰਿਆਂ ਨੂੰ, ਮੇਰੇ ਵੀਰ ਭਰਾਵਾਂ ਨੂੰ, ਸਾਰਿਆਂ ਭੈਣਾਂ ਨੂੰ ਆ ਕਿ ਤੁਸੀਂ if you have that, ਤੁਸੀਂ ਆ ਕੇ ਗੱਲ ਕਰੋ ਸਾਡੇ ਨਾਲ ਕਿ ਹਾਂ ਦੇਖੋ we want to either get into the local council or something like that, ਕੁਛ ਕਰਨਾ ਚਾਹੀਦਾ, so this is I think ਮੇਰੇ ਵੱਲੋਂ ਤਾਂ ਜਿੱਦਾਂ ਤੁਸੀਂ ਕਰ ਰਹੇ ਆ expansion and talking to the whole community, that is how we need to move, because we don't realize how much power we have, right yeah, वही मेन है, क्योंकि ਕੀ ਹੁੰਦਾ ਨਾ ਜਦ ਤੱਕ ਕੋਈ ਇਨੀਸ਼ੀਏਟਿਵ ਨਹੀਂ ਲੈਂਦਾ, ਆਪਾਂ ਹੁੰਦੇ ਨਾ ਇਕੱਠੇ ਹੋਣਾ ਚਾਹੁੰਦੇ ਪਰ ਇਨੀਸ਼ੀਏਟਿਵ ਕੌਣ ਲੈ, ਤੇ ਭਾਰਤ FM ਕਰਦੇ ਔਰ ਬਹੁਤ ਅੱਛਾ ਸਾਨੂੰ ਰਿਸਪੌਂਸ ਵੀ ਮਿਲਦਾ ਹੈ, I mean ਤੁਸੀਂ ਦੇਖ ਲਓ ਇੱਕ ਵਾਰ ਚ ਜਦੋਂ ਤੁਸੀਂ ਆ ਗਏ ਮਤਲਬ, ਤੇ ਫਿਰ thank you so much thank you, and one more thing, like ਹੁਣੇ ਪੈਂਡੇਮਿਕ ਦੇ ਚੱਕਰ ਚ ਤੇ ਸਾਰਾ ਸਭ ਕੁਝ ਬੰਦ ਹੀ ਸੀਗਾ, ਬਟ ਹੁਣ ਕੁਝ ਧੀਰੇ ਖੁੱਲ ਰਿਹਾ ਹੈ, ਤੇ ਕੁਝ ਹੋਰ ਨਏ ਪ੍ਰੋਗਰਾਮਸ ਆਉਣ ਵਾਲੇ ਨੇ ਜਿਹੜਾ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੋਗੇ, ਕੁਝ ਐਨੀਥਿੰਗ ਇਨ ਪਲਾਨ ਫॉर ਫਿਊਚਰ, ਔਰ ਇੱਕ ਹੈਗਾ ਵੱਡਾ ਪਲਾਨ, and I hope people don't take this the wrong way,
Okay. मैं पहला ही डिस्क्लेमर ला रहा अच्छा लेकिन जे तुसी देखो ना अपनी कम्युनिटी है so I'm talking the whole desi community अपनी देसी community ਦੇ ਵਿੱਚ what is missing and once again disclaimer ला रहा हूँ please ਮੈਨੂੰ माफ करो if you take this the wrong way but right now what is missing is a crematorium right क्योंकि अपना हुन you know जो whoever हुंदा their funeral homes हैगे that have them लेकिन idea ਮੈਨੂੰ कित्थों आया सरी वैनकूवर च ना सरी ਦੇ ਵਿੱਚ ਉੱਥੇ they have a crematorium that is just for the Indian community so they have 4 crematoriums within one building so Sikh ਦਾ ਹੁੰਦਾ ਦਾ ਜਾਂ Hindu ਦਾ whoever and it's a non-profit ठीक है ना and to me I see that as a huge need क्योंकि हुन ਤਾਂ ਜਾਂ ਚਰਚਾ ਚ ਜਾਓ ਜਾਂ ਜਿਹੜਾ ਜਾਂ Spring Grove Cemetery ਚ ਜਾਓ ਜਾਂ ਉੱਥੇ ਜਾਓ that is you know that it doesn't cater to us so this is an idea that I have been talking to I've talked to Hindu community ਨਾਲ ਵੀ ਕੀਤੀ ਹੋਈ ਆ ਗੱਲ ਤੇ ਡੇਟਨ ਵਾਲੇ ਤੇ ਸਾਰੇ that this is something I think this should be our next step okay, how do we manage that so that we can have something similar to the Sari de vich kita hoya na I like it it's brilliant what a brilliant idea ki ha you have that specific for the desi community and so ਸੱਚਾਈ ਹੈਗੀ ਇੱਕ ਨਾ ਇੱਕ ਦਿਨ ਸਭ ਨੂੰ ਉਹਨੂੰ ਮਿਲਣਾ ਹੀ ਹੈ ਤੇ why not to have that is a great idea I mean so that's why I put it out there right now okay if anybody has ideas or something want to follow up please minal sampark kar lo just talk to me and let's see what we can do because that the ਵੱਡੀ community you know need is I don't see a bigger need right now that is my thoughts lekin once again just make a disclaimer if it didn't come across proper I apologize ਤੁਹਾਡੇ ਭਾਵ ਸਭ ਨੂੰ ਪਤਾ ਹੀ ਹੋਣਗੇ ਕਿੰਨੇ ਚੰਗੇ ਭਾਵੇਂ ਤੇ ਲੋਕ ਮੈਨੂੰ I am so sure nobody is going to take it other way so thank you so these are some of those the other thing ਅਸੀਂ ਕੀ ਕਰਦੇ ਆ ਅਸੀਂ ਹਰ ਸਾਲ flu shots ਲਾਉਂਦੇ so that is another thing that I would recommend ਕਿ ਮੰਦਿਰ ਜਿੰਨੇ ਵੀ ਮੰਦਿਰ ਚ ਹੋਵੇ flu shot ਕਿਉਂਕਿ Walgreens ਸਾਡੇ ਜਿਹੜਾ ਹੁਣ ਹੈਗੇ ਦੋ ਡਾਕਟਰ ਸਤਵੀਰ ਸਿੰਘ he is part of Walgreens so ਉਹਨਾਂ ਨੂੰ they have ਹਰ ਸਾਲ they get free shots ਅੱਛਾ so basically then he brings all those free shots to Gurdwara in for the community and then so it's sponsored by Walgreens but that is something we should look into ਕਿ ਹਾਂ ਜਿੰਨੇ ਵੀ community ਕਰ ਸਕਦੀ ਆ please do ਹੁਣ ਤਾਂ ਆਪਣਾ COVID ਆਇਆ ਹੋਇਆ that's why actually ਉਹ ਕਹਿੰਦੇ ਵੀ ਸੀ we did have a flu shot program this year as well but that is something we need to be keep doing every year ਹੁਣ ਪਤਾ ਨਹੀਂ ਆਪਣਾ COVID ਦਾ ਹਰ ਸਾਲ ਵੈਕਸੀਨ ਚਾਹੀਦਾ ਕਿ ਨਹੀਂ ਚਾਹੀਦਾ but that would be something we need to do that in the future as well yeah okay well prepared ਤਾਂ ਬਹੁਤ ਜ਼ਰੂਰੀ ਹੈ ਬਿਲਕੁਲ so yeah ਆ ਗੱਲਾਂ ਬਾਤਾਂ ਆ I have taken so much time I apologize ਸਾਰਾ ਮੈਨੂੰ ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ I mean you are an inspiration for sure ਜਿੰਨਾ ਆਪਣੇ ਆਪ ਨੂੰ ਸੇਵਾਦਾਰ ਕਹਿਣਾ ਹੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਹਰ ਕੋਈ ਨਹੀਂ ਉਹ ਭਾਵ ਰੱਖਦਾ ਤੇ ਥੈਂਕ ਯੂ ਸੋ ਮਚ ਡਾਕਟਰ ਸਾਹਿਬ ਸਾਨੂੰ ਕ੍ਰਿਤਾਰਥ ਕਰਨ ਲਈ ਸਾਨੂੰ ਦਰਸ਼ਨ ਦੇਣ ਲਈ ਬਹੁਤ ਸਾਰੀਆਂ ਗੱਲਾਂ ਕਰਨ ਲਈ ਐਂਡ ਬਹੁਤ ਸਾਰਾ ਦੱਸਣ ਲਈ ਕਿ ਕੀ ਹੋਇਆ ਹੈ ਤੇ ਕੀ ਹੋ ਰਿਹਾ ਹੈ ਤੇ ਕੀ ਪਲਾਨਸ ਵਿੱਚ ਹੈਗੀ ਹੈ ਸਾਨੂੰ ਆਪਣੀ ਕਮਿਊਨਿਟੀ ਨੂੰ ਆਫ ਕੋਰਸ ਨਾਲ ਲਾਉਣ ਦੀ ਬਹੁਤ ਜ਼ਰੂਰਤ ਹੈ ਐਕਚੁਅਲੀ ਸਾਰੇ ਨਾਲ ਹੀ ਹੁੰਦੇ ਬਟ ਹੁੰਦਾ ਨਾ ਕਿ ਦੱਸਣਾ ਪੈਂਦਾ ਹੈ ਕਿ ਅਸੀਂ ਹੈਗੇ ਆ ਇੱਕ ਦੂਜੇ ਲਈ ਤੇ ਉਹ ਬਹੁਤ ਜ਼ਰੂਰੀ ਗੱਲ ਹੈ ਬਟ ਥੈਂਕ ਯੂ ਸੋ ਮਚ I hope people definitely I know people would have enjoyed watching people would have enjoyed ਤੁਹਾਨੂੰ ਮਿਲ ਕੇ ਤੁਹਾਡੀਆਂ ਗੱਲਾਂ ਸੁਣ ਕੇ ਬਹੁਤ ਬਹੁਤ ਅੱਛਾ ਲੱਗਿਆ ਥੈਂਕ ਯੂ ਸੋ ਮਚ ਵੀ ਐਪਰੀਸ਼ੀਏਟ Thank you so much Varsha ji so good to meet you thank you so and much. I'm available please anytime ਜਦੋਂ ਵੀ ਕੁਝ we want to talk I am obviously available at whatever topics that we may feel comfortable to Definitely. or seriously
Definitely. And in future also, if there is any new plans coming across which needs to be जो लोकां तक पहुंचने हैगे हैं, पहुंचने चाहिए हैं, Bharat FM is always there to support all the causes, to spread the word. कहते ना अपने Bharat FM is for Bharat FM is for Bharat only. भारत के लिए, भारत के साथ हमेशा. And thank you so much for your time. And this was Dr. Satinder Singh Bharaj with us. I hope you enjoyed it. I hope मेनू बहुत अच्छा लग रहा है. I'm feeling enlightened kind of. Thank you so much. Thank you. Thank you. This is Bharat FM. बजेगा भारत, झूमेगा भारत. ये है भारत FM. बजेगा भारत, झूमेगा भारत. Namaskar, Sat Sri Akal, welcome and adab. You are listening to Bharat FM, a one-of-its-kind, multilingual, eclectic provider of entertainment, information and news to Indian Americans. Headquartered in Cincinnati, Ohio, Bharat FM airs shows out of Cincinnati, Chicago and Phoenix. We take pleasure in our ability to cater to your bhakti, chusti, sfurti, shakti and masti needs with our audio and visual shows. Check out bharatfm.com for our online program schedule and archives. I'm sure the content will definitely tickle your senses. Tune in via the 24-hour web streaming on bharatfm.com or via the Bharat FM app. More information can be procured at 513-488-5070.